सत श्री अकाल जी, स्वागत सारा दा देश प्रदेश लाइव प्रोग्राम दे विच। मैं थोड़ा अपना दोस्त अमन हाजर है जी लैके प्रोग्राम जिदे विच रोज़ कोशिश रहिंदी है स्टूडेंट वीज़ा संबंधी जिहड़े सवाल थोड़े साडे तक पहुँचते हैं उन्हां दे संबंधित असीं किसी ना किसी एक्सपर्ट किसी ना किसी ऐसे जिहड़े कंसल्टेंट नूं सद्दा दईए जिहड़ा अपने एक्सपीरियंस दे सदके इस शो दे थ्रू जवाब थोड़ू इस शो दे थ्रू पहुँचा सकन। अज भी इस कोशिश के तहत असी लड़ीवार एक जिहड़ा सद्दा दिता अज्ज दे दिन तुहानूं पता जिहड़े साडे नाल मौजूद रहिंदे ने वैस्ट आईलैंडर तो गैसट उही अज्ज साडे नाल फिर मौजूद ने जिहड़े थोड़े सवालों के जवाब देणगे। पहले उन्हां दा स्वागत कर जी दी जिहड़े गुरविंदर सिंह कंग साडे नाल मौजूद ने, बहुत बहुत स्वागत कंग साहब। शुक्रिया जी। वैस्ट आईलैंडर बारे तुसीं सारे जानते ही हो, पिछले काफ़ी लंबे समय तो स्टूडेंट वीज़ा संबंधी होर भी कई सेवा जिहड़े वो निभाते आ रहे हैं, एक एक्सरसाइज भी हासिल की, अलग अलग ऑथराइजेशन के मैंबरशिप भी ली, टैसट भी पास किए, हर तरह नाल जिहड़े भी इन्हां दी सर्विसिज सीगियां उह असीं अलग अलग शो दे ज़रिए थोड़े तक पहुँचाइया ने। फिर भी मन दे विच कोई इन्हां दे संबंधी कोई क्वेरी लैनी है या डाउट है तो इन्हां दी वैबसाइट पर जाके या इन्हां दा ऑफिस जाके भी क्लीयर किया जा सकता। कोई असैसमेंट करवानी है किसी कंट्री की, चाहे ऑस्ट्रेलिया की न्यूजीलैंड की, फ्री ऑफ कॉस्ट करवाई जा सकती है। उसके लिए करना की है, अपने अकैडमिक डॉकूमेंट लैके इन्हां दे ऑफिस विजिट करना है तो असैसमेंट करवा सकते हो, सही असैसमेंट करके तुहानूं जानकारी देने की कोशिश की जाएगी। अज खास एक गल करना चाहुंदे आ इन्हां नाल जिहड़ी काफ़ी क्वेरीज सीगियां, आईलैट्स तो बिना किवें जा सकता है बच्चा ऑस्ट्रेलिया। जी हाँ, बिल्कुल सही सुना तुसी, आईलैट्स तो बिना ऑस्ट्रेलिया किवें जाया जा सकता है, उहदे लई एक होर टैसट हुंदा, उह किहड़ा, उहदे बारे मैं कहूँगा कंग साहब अज थोड़ा चानणा पाउण की कहणा कंग साहब। हाँ जी, मतलब असी ज़्यादातर वैसे आइल्स बारे अवेयर हैं, लेकिन कॉमन यूरोपीयन एजुकेशन जो फ्रेमवर्क हैगा उहदे अंडर काफ़ी सारे होर इंग्लिश लैंगुएज जिहड़े टैसट है वो रैकगनाइज आ इक्वल टू आइल्स, जिस तरह की कैम्ब्रिज यूनिवर्सिटी के सी ए ई है, के ई टी हैगा, इस तरह के नंबर ऑफ उन्होंने एग्जाम्स है, उन्होंने कोचिंग घट अवेलेबल है, वो सेम ही है जस्ट लाइक आइल्स हैगा। तो लेकिन थोड़ा अगर आइल्स नो ईजी करना तो एक पीयरसन हैगी है कंपनी यूके की, वो भी रैकगनाइज हैगा, पीयरसन टेस्ट ऑफ इंग्लिश अकैडमिक, ये आस्ट्रेलिया न्यूजीलैंड सब जगह लिए वैलिड है, कैनेडा लिए फिलहाल वैलिड नहीं है, शायद जल्दी कैनेडा लिए वैलिड हो जाए। यदा बेनीफिट की हैगा जी, ये अराउंड 20-30% मेरे ख्याल ईजी हैगा आइल्स नो, रीजन बीइंग के ऑनलाइन टेस्ट है, मल्टीपल चॉइस क्वेश्चन होंगे, तो 90 के बच्चों कुछ तुम मार्क्स स्कोर करने होंगे। यदि असी हुण कोचिंग स्टार्ट की है अपने ऑफिस के स्पैशली मतलब पीयरसन टेस्ट की, जो साडे फैकल्टी है वो इंग्लिश गोल्ड मैडलिस्ट है एम ए जी, तो उन्होंने जो अपनी पी एच डी सीफल तो की हुई है, सीफल इज सेंट्रल इंस्टीट्यूट ऑफ इंग्लिश एंड फॉरन लैंगुएजेस, ये लैंगुएजेस की इको एक यूनिवर्सिटी है हैदराबाद के इंडिया के, मतलब इतों का पढ़िया बंदा बहुत ज़्यादा रैकगनाइज कर किया जाता है एजुकेशन के, खासकर लैंगुएज पढ़ाने उत्थे एडमिशन भी बहुत मुश्किल मिलती है, वो टीचर ने साडे को एक्सपर्ट, मेरे ख्याल अगर नॉर्मल जहाँ बच्चा भी साढ़े को आ जाए एक महीने की कोचिंग ले ले, वो पीयरसन दे अराउंड आई थिंक 50 मार्क्स ले लेगा जो आइल्स 6 बैंड के बराबर है जी, तो थोड़ा कोई एलिकॉस नहीं लगेगा, बड़े आराम नाल तुसी थ्रू हो जाओगे। ये एक मैथड या एग्जामीनेशन की गल करिए, चार मॉड्यूल्स होंगे आइल्स, हाँ जी हाँ जी, उदा पीयरसन नालों फर्क देखिए क्योंकि हर स्टूडेंट लिए जिन्हों लिए यह नवा है वो बारे जानना चाहूँगे, मैं भी जानना चाहूँगा की फर्क है, जो चार मॉड्यूल्स ने चार ट्रेन किया जाता है टेस्ट लिया जाता फिर बैंड क्लीयर किए जाते हैं चारों मॉड्यूल्स, चारों मॉड्यूल ये है जी, लेकिन ये कुछ मॉड्यूल्स बेनीफिट जो है क्योंकि जो स्पीकिंग कंप्यूटर ना इंटरैक्ट कर रहे हो उ बंदा नहीं है तो थोड़ी कॉन्शियसनैस नहीं थोड़ी होगी, हैजीटेशन नहीं हुई, तुम किसी परसन ना गल नहीं कर रहे, कंप्यूटर ना गल कर रहे, स्पीकिंग एडवांटेज है, जिहड़ा रीडिंग हैगा पैसेज बड़े छोटे होंदे आ ते मल्टीपल चॉइस उहदे विच दित्ता हुंदा, राइटिंग तुसीं बहुत छोटा जिहा इक टॉपिक राइट टाइप करना हुंदा, इसे तरह थोड़ा जिहड़ा लिसनिंग आ वो बहुत ईजी हुंदा, बेसिकली जिहड़ा पीयरसन टेस्ट है राइटिंग लिखा है जिहड़ा, हाँ जी, हुण सपोज एक ने राइटिंग लिखी उहदी हैंडराइटिंग इन्नी वधिया नहीं उहदे बैंड्स घट आ गए, हाँ जी, हुण जो कंप्यूटर ते लिखना उह तां कोई हैंडराइटिंग दी जजमेंट ही नहीं होंदी, हाँ जी हाँ जी, उह तां इक थोड़ा अपना कॉमन सेंस, जो तुसीं पैराग्राफ लिख रहे हो उही आएगी ना, बिल्कुल, ईवन मेरे ख्याल नाल जिहड़ा टेस्ट है मैं इहदी थोड़ी प्रैक्टिस कीती सी खुद, तो मेरे ख्याल में बड़ा रैशनल टैसट है लैंगुएज टैसट कर बाकी टैसट के मुकाबले, क्योंकि ये बेसिकली इंग्लिश जो लैंगुएज स्किल ही टैसट किया जाता ना कि जनरल नॉलेज न, कई बार की होंगे दूसरे टैसटा के होंगे कि रीडिंग पैसेज के बंदे की जनरल नॉलेज करके कई बार उन्होंने बायोलॉजी ने रिलेटेड मान लो टॉपिक आ गया, आर्ट्स का आर्ट्स का स्टूडेंट है उन्होंने जेनेटिक्स ने रिलेटेड जीन्स ने रिलेटेड कुछ आ गया, हाँ जी, जो होंगी मतलब जारगन होंगे जो कह लो टर्मीनोलॉजी हैगी ਉਹਦੇ ਵਿੱਚ ਉਲਝ ਜਾਏਗਾ ਬੇਸਿਕਲੀ, ਉਹਦੇ ਕਰਕੇ ਉਹਦੇ ਮਾਰਕਸ ਘੱਟ ਆਣਗੇ, ਇਸ ਕਰਕੇ ਨਹੀਂ ਆਏ ਕਿ ਉਹਦੀ ਇੰਗਲਿਸ਼ ਵੀਕ ਸੀ, ਬੇਸਿਕਲੀ ਉਹਨੂੰ ਉਹ ਟੋਪਿਕ ਹੀ ਨਹੀਂ ਆਉਂਦਾ ਸੀ, ਇਹਦੇ ਵਿੱਚ ਮੈਂ ਜੋ ਦੇਖਿਆ ਪੀਅਰਸਨ ਦੇ ਵਿੱਚ ਬੜੇ ਸਿੰਪਲ ਛੋਟੇ ਛੋਟੇ ਟੋਪਿਕ ਹੁੰਦੇ, ਅੱਜ ਤੁਸੀਂ ਅਖਬਾਰ 'ਚ ਕੀ ਪੜ੍ਹਿਆ, ਤੁਸੀਂ ਇੱਕ ਟਰੈਵਲ ਜਰਨੀ ਕੀਤੀ, ਤੁਸੀਂ ਟ੍ਰੇਨ 'ਚ ਗਏ ਸੀ ਉਹਦੇ 'ਚ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਸੀ, ਮਤਲਬ ਜੋ ਤੁਹਾਡੇ ਜਨਰਲ ਐਕਸਪੀਰੀਅੰਸ ਹੁੰਦੇ ਆ, ਬੇਸਿਕਲੀ ਫੋਕਸ ਇਜ਼ ਟੂ ਨੋ ਯੂਅਰ ਇੰਗਲਿਸ਼ ਲੈਵਲ,
ਤੁਹਾਡਾ ਇੰਗਲਿਸ਼ ਲੈਵਲ ਜੱਜ ਹੁੰਦਾ ਐਕਚੁਅਲੀ ਇਹਦੇ ਵਿੱਚ ਇੱਥੋਂ ਜਿੰਨੇ ਕੁ ਅਸੀਂ ਇਨਫੋਰਮੇਸ਼ਨ ਲਈ ਹੈ ਤੁਹਾਡੇ ਜਿੰਨੇ ਤੁਸੀਂ ਦੱਸ ਰਹੇ ਹੋ ਲੱਗਦਾ ਵੀ ਆਈਲੈਟਸ ਨਾਲੋਂ ਈਜ਼ੀ ਰਹੇਗਾ ਜਿਹੜੇ ਬੱਚੇ ਆਈਲੈਟਸ ਤੋਂ ਥੋੜ੍ਹਾ ਡਰ ਜਾਂਦੇ ਆ ਜਾਂ ਮੋਡਿਊਲ ਵਾਈਜ਼ ਕਈ ਵਾਰੀ ਨਹੀਂ ਇੰਨੇ ਬੈਂਡਸ ਲੈ ਪਾਉਂਦੇ ਜਿਹੜਾ ਆਲ ਓਵਰ ਮੋਡਿਊਲ ਤੇ ਫਰਕ ਪੈਂਦਾ 20-30% ਦਾ ਫਰਕ ਪੈਗਾ ਅਗਰ ਆਈਲੈਟਸ ਦੇ ਵਿੱਚ 5 ਕਰ ਸਕਦਾ ਤਾਂ ਇਹਦੇ ਚ ਅਰਾਊਂਡ 6 ਤਾਂ ਚੜ ਗਏ ਪਰ ਇੱਥੇ ਇੱਕ ਚੀਜ਼ ਹੋਰ ਦੇਖਣ ਵਾਲੀ ਹੈ ਨਾ ਜੇ ਇੰਨੀ ਚੀਜ਼ਾਂ ਵਧੀਆ ਨੇ ਪੀਅਰਸਨ ਦੇ ਵਿੱਚ ਕਿਉਂ ਇਸ ਚੀਜ਼ ਨੂੰ ਜ਼ਿਆਦਾ ਪ੍ਰਮੋਟ ਨਹੀਂ ਕੀਤਾ ਗਿਆ ਜਾਂ ਹਾਈਲਾਈਟ ਨਹੀਂ ਕੀਤਾ ਜਾਂਦਾ ਐਡਵਰਟਾਈਜ਼ਮੈਂਟ ਦੇ ਵਿੱਚ ਨਹੀਂ ਲਿਆਂਦਾ ਗਿਆ ਜਾਂ ਇਹਦੀ ਕੋਚਿੰਗ ਕਲਾਸਿਸ ਨਹੀਂ ਖੁੱਲੀਆਂ ਜਿਵੇਂ ਜਗ੍ਹਾ-ਜਗ੍ਹਾ ਤੇ ਆਈਲੈਟ ਸੈਂਟਰ ਖੁੱਲ ਗਏ ਆ ਕਿਉਂਕਿ ਆਈਲਟਸ ਦਾ ਇੱਕ ਬਹੁਤ ਵੱਡਾ ਬ੍ਰਾਂਡ ਹੈ ਜੀ ਆਲਰੇਡੀ ਵੈਲ ਐਸਟੈਬਲਿਸ਼ਡ ਉਹਦਾ ਨਾਮ ਬਹੁਤ ਹੈਗਾ ਇਹਨੂੰ ਵੀ ਟਾਈਮ ਲੱਗੇਗਾ ਵੀ ਬ੍ਰਾਂਡ ਬਣ ਜਾਏਗਾ ਦੂਸਰਾ ਇਹਦੀ ਕੋਚਿੰਗ ਲਈ ਤੁਹਾਨੂੰ ਕੋਚ ਜਿਹੜੇ ਆ ਟੀਚਰ ਬੜੇ ਘੱਟ ਮਿਲਣਗੇ ਸਾਨੂੰ ਸਾਨੂੰ ਬਹੁਤ ਮੁਸ਼ਕਲ ਨਾਲ ਮਿਲਿਆ ਅਸੀਂ ਜਦੋਂ ਸਟਾਰਟ ਕੀਤਾ ਸਾਨੂੰ ਟੀਚਰ ਲਈ ਬਹੁਤ ਟਾਈਮ ਲੱਗਿਆ ਸਰਚ ਕਰਨ ਲਈ ਕਿ ਕੌਣ ਇਹਨੂੰ ਸਹੀ ਤਰੀਕੇ ਨਾਲ ਪੜ੍ਹਾ ਸਕਦਾ ਹੁਣ ਅਸੀਂ ਸਟਾਰਟ ਕੀਤਾ ਸਾਡੇ ਕੋਲ ਅਰਾਊਂਡ 12 ਸਟੂਡੈਂਟਸ ਹੋ ਗਏ ਆ ਜਲਦੀ ਦੇਖਦੇ ਹਾਂ ਜੀ ਉਹਨਾਂ ਦਾ ਕੀ ਰਿਜ਼ਲਟ ਆਉਂਦਾ ਨੈਕਸਟ ਮੰਥ ਟੈਸਟ ਦੇਣਗੇ ਉਹ ਇੱਕ ਮੰਥ ਦੀ ਕੋਚਿੰਗ ਹੈ ਤੁਹਾਨੂੰ ਜ਼ਿਆਦਾ ਇਹ ਨਹੀਂ 3-4 ਮਹੀਨੇ ਲਗਾਉਣ ਦੀ ਲੋੜ ਹੀ ਨਹੀਂ ਆਇਲਟਸ ਜਾਂ ਪੀ ਟੀ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਬੇਸਿਕ ਇੰਗਲਿਸ਼ ਵੀ ਸਿੱਖਣ ਦੀ ਲੋੜ ਨਹੀਂ ਤੁਸੀਂ ਸਕੂਲਿੰਗ 'ਚ ਕੀਤੀ ਹੁੰਦੀ ਆ ਬਸ ਪੀਅਰਸਨ ਦੀ ਪ੍ਰੈਕਟਿਸ ਕਰੋ ਸਾਡੇ ਲੈਬ ਬਣੀ ਹੋਈ ਆ ਪ੍ਰੋਪਰ ਉਹਦੇ ਲਈ ਪ੍ਰੈਕਟਿਸ ਕਰੋ ਥੋੜ੍ਹੇ ਦਿਨ ਤੁਹਾਡਾ ਆਰਾਮ ਨਾਲ ਵਧੀਆ ਰਿਜ਼ਲਟ ਆਏਗਾ ਜਿਹੜਾ ਪੀਅਰਸਨ ਐਕਸਪੋ ਚਲੋ ਟੀਚਰ ਨਹੀਂ ਮਿਲੇ ਜਾਂ ਸਹੀ ਫੈਕਲਟੀ ਦਾ ਨਾਂ ਅਰੇਂਜ ਕਰਕੇ ਜਾਂ ਕਹਿ ਸਕਦੇ ਹਾਂ ਆਪਾਂ ਵੀ ਨਹੀਂ ਕੋਈ ਕਰ ਰਿਹਾ ਹਾਂਜੀ ਬਟ ਇਹਦੇ 'ਚ ਹੁਣ ਜਿਵੇਂ ਬੱਚੇ ਪਾਰਟੀਸਪੇਟ ਕਰਨਗੇ ਹੌਲੀ ਹੌਲੀ ਰਿਜ਼ਲਟ ਆਊਗਾ ਹਾਂਜੀ ਹੁਣ ਬੱਚੇ ਇਹ ਵੀ ਮੇਰੇ ਖਿਆਲ ਵਿਦਿਆਰਥੀ ਦੇ ਤੌਰ 'ਤੇ ਹਰ ਵਿਦਿਆਰਥੀ ਜਾਣਨਾ ਚਾਹੇਗਾ ਜਿਵੇਂ 5 ਬੈਂਡ ਦੀ ਮਿਨੀਮਮ ਰਿਕੁਆਇਰਮੈਂਟ ਆ ਆਈਲੈਟਸ ਦੇ ਵਿੱਚ ਵੀ ਜੇ 5 ਬੈਂਡ ਆਲ ਓਵਰ ਹੈਗੇ ਆ ਤਾਂ ਬੱਚਾ ਜਾ ਸਕਦਾ ਉਸ ਲਈ ਸਾਡਾ ਆਲਰੇਡੀ ਬਹੁਤ ਅੱਛਾ ਰਿਜ਼ਲਟ ਆ ਚੁੱਕਾ ਜੀ ਇਹਦੇ 'ਚ ਇੱਕ ਲੜਕੀ ਮਤਲਬ ਨੋਰਮਲ ਜੀ ਸਟੂਡੈਂਟ ਸੀਗੀ ਉਹਨੂੰ ਯੂਕੇ ਦਾ ਜਿਹੜਾ ਉਹ ਪਾਰਟਨਰ ਰੈਜੀਡੈਂਸ ਵੀਜ਼ਾ ਹੁੰਦਾ ਉਹਨੂੰ B1 ਚਾਹੀਦਾ ਸੀਗਾ ਸਰ B1 ਲੈਵਲ ਉਹਦਾ C1 ਲੈਵਲ ਆ ਗਿਆ ਅਰਾਊਂਡ 7 ਬੈਂਡ ਦੇ ਬਰਾਬਰ ਉਹਦਾ ਆ ਇੱਕ ਮਹੀਨਾ ਅਸੀਂ ਕੋਚਿੰਗ ਕੀਤੀ ਮੇਰੇ ਖਿਆਲ ਨਾਲ ਅਗਰ ਉਹ ਨੋਰਮਲ ਆਈਲਟਸ ਦੇ ਟੈਸਟ ਵਿੱਚ ਵਧਾਉਂਦੇ 5 ਬੈਂਡ ਵੀ ਮੁਸ਼ਕਲ ਨਾਲ ਸ਼ਾਇਦ ਉਹਦੇ ਆਉਂਦੇ 5-5.5 ਆਲਰੇਡੀ ਇੱਕ ਤਾਂ ਸਾਡਾ ਰਿਜ਼ਲਟ ਆ ਚੁੱਕਾ ਹੋਰ ਇਹਦਾ ਰਿਜ਼ਲਟ ਬਹੁਤ ਜਲਦੀ ਆ ਜਾਂਦਾ ਉਸੇ ਵੇਲੇ ਰਿਜ਼ਲਟ ਆ ਜਾਂਦਾ ਆਨਲਾਈਨ ਜਿਵੇਂ ਉਹ 13 ਦਿਨ ਬਾਅਦ ਦਿੱਤਾ ਉਹ ਮੇਰੇ ਖਿਆਲ 13 ਦਿਨ ਬਾਅਦ ਆਉਂਦਾ ਆਈਲਟਸ ਹਾਂਜੀ ਆਈਲਟਸ ਦਾ 13 ਦਿਨ ਬਾਅਦ ਇਹਦਾ ਇਸੇ ਵੇਲੇ ਤੁਹਾਨੂੰ ਰਿਜ਼ਲਟ ਪਤਾ ਲੱਗ ਜਾਏਗਾ ਅਤੇ ਜਿਹੜੀ ਇਹਦੀ ਮਾਰਕਸ਼ੀਟ ਆ 4 ਦਿਨ ਬਾਅਦ ਤੁਹਾਨੂੰ ਮਿਲ ਜਾਏਗੀ ਇਟਸ ਵੈਰੀ ਕੁਇਕ ਦੇ ਸਾਡੇ ਆਫਿਸ ਦੇ ਨਾਲ ਹੀ ਇਹਦਾ ਟੈਸਟ ਹੁੰਦਾ ਬਿਲਕੁਲ 34 ਸੈਕਟਰ 'ਚ ਇਹਦਾ ਟੈਸਟ ਸੈਂਟਰ ਹੈ ਸਾਡੇ ਇੱਧਰ ਤੁਸੀਂ ਕੋਚਿੰਗ ਲੈਣੀ ਆ ਸਾਡੇ ਆਫਿਸ ਇੱਧਰ ਜਾ ਕੇ ਤੁਸੀਂ ਟੈਸਟ ਦੇਣਾ ਹਰ ਹਫ਼ਤੇ ਟੈਸਟ ਹੁੰਦਾ ਜਦੋਂ ਮਰਜ਼ੀ ਟੈਸਟ ਦੇ ਦਿਓ ਆਈਲਟਸ ਜਿੰਨੀ ਟੈਸਟ ਫੀਸ ਹੈ ਇਹਦੀ 10,000 ਇਹ ਜਦੋਂ ਪੀਅਰਸਾਂ ਦਾ ਬੱਚਾ ਟੈਸਟ ਦੇਗਾ ਆਊਟ ਆਫ 90 ਮਾਰਕਸ ਚਾਹੀਦੇ ਆ ਹਾਂਜੀ ਵੀ ਕਿੰਨੇ ਬੱਚਾ ਲੈਂਦਾ ਮਿਨੀਮਮ ਕਿੰਨੇ ਹੋਏਗਾ ਜਿਹੜਾ ਆਸਟ੍ਰੇਲੀਆ ਲਈ ਬੱਚਾ ਵਿਦਆਊਟ ਐਲੀ ਜਾ ਸਕਦਾ 36 ਨੰਬਰ 36 ਸਾਰਿਆਂ ਚੱਲਣ 36 ਈਚ ਉਹ 5 ਬੈਂਡ ਦੇ ਅਰਾਊਂਡ ਇਕੁਅਲ ਹੈਗਾ ਉਹ ਨਹੀਂ ਉਹ ਵਿਦ ਐਲੀ ਜਾਏਗਾ ਵਿਦਆਊਟ ਐਲੀ ਵਿਦ ਐਲੀ ਜਾਏਗਾ ਅਰਾਊਂਡ 40 ਆ ਜਾਣਗੇ ਤਾਂ ਐਲੀ ਨਹੀਂ ਲੱਗੇਗਾ ਵਿਦਆਊਟ 40 ਆ ਜਾਣਗੇ ਐਲੀ ਨਹੀਂ ਲੱਗੇਗਾ ਹਾਂਜੀ ਪੀਅਰਸਨ ਟੈਸਟ ਹੈਗਾ ਜੀ ਜਿਹੜਾ ਬੱਚਾ ਪੀਅਰਸਨ ਟੈਸਟ ਕਰਨਾ ਚਾਹੁੰਦਾ ਕੋਈ ਇਹਦੇ ਬਾਰੇ ਇਨਫੋਰਮੇਸ਼ਨ ਚਾਹੀਦੀ ਹੈ ਤਾਂ ਜਿਹੜਾ ਆਪਣਾ ਰਾਬਤਾ ਕਾਇਮ ਕੀਤਾ ਜਾ ਸਕਦਾ ਵੈਸਟ ਐਲੀਨੇਟਰ ਦੇ ਨਾਲ ਉਹਦੇ ਲਈ ਕਰਨਾ ਕੀ ਹੈ ਨੰਬਰਾਂ 'ਤੇ ਕਾਲ ਕਰ ਸਕਦੇ ਹੋ ਜਿਹੜੇ ਡਿਸਪਲੇ ਹੋ ਰਹੇ ਆ ਮੈਸੇਜ ਕਰ ਸਕਦੇ ਹੋ ਜਾਂ ਇਹਦੇ ਐਡਰੈਸ 'ਤੇ ਵਿਜ਼ਿਟ ਕਰਕੇ ਜਾਣਕਾਰੀ ਜਿਹੜੀ ਹੈ ਉਹ ਲਈ ਜਾ ਸਕਦੀ ਹੈ ਪੀਅਰਸਨ ਟੈਸਟ ਆਸਟ੍ਰੇਲੀਆ ਲਈ ਐਲੀਜੀਬਲ ਮੰਨਿਆ ਜਾਂਦਾ ਉਹ ਸਟੂਡੈਂਟ ਜਿਹਨੇ ਇਹ ਟੈਸਟ ਪਾਸ ਕੀਤਾ 40 ਅਰਾਊਂਡ ਨੰਬਰ 90  'ਚੋਂ ਲੈ ਲੈਂਦਾ ਬੱਚਾ ਤਾਂ ਜਿਵੇਂ ਕੰਗ ਸਾਹਿਬ ਨੇ ਦੱਸਿਆ ਵਿਦਆਊਟ ਐਲੀ ਜਾ ਸਕਦਾ ਅਗਰ 36 ਆ ਜਾਂਦੇ ਆ ਤਾਂ ਉਹਨੂੰ ਐਲੀ ਲੱਗੇਗੀ ਬਟ ਉਹ ਐਲੀਜੀਬਲ ਹੋ ਜਾਂਦਾ ਆਸਟ੍ਰੇਲੀਆ ਜਾਣ ਲਈ ਜੇ ਇਹ ਪੀਅਰਸਨ ਆਪਾਂ ਹੋਰ ਕੰਟਰੀਜ਼ ਤੁਸੀਂ ਕਿਹਾ ਵੀ ਕੈਨੇਡਾ ਨਹੀਂ ਵੈਲਿਡ ਹੈਗਾ ਨਿਊਜ਼ੀਲੈਂਡ ਵੱਲ ਦੇਖੀਏ ਨਿਊਜ਼ੀਲੈਂਡ ਕਹਿੰਦਾ ਵੀ ਮੈਨੂੰ ਇਸ ਟਾਈਮ ਵਿਦਆਊਟ ਆਈਲੈਟ ਸਟੂਡੈਂਟ ਵੀ ਚੱਲੇਗਾ ਬਟ ਮੈਂ ਆਪਣੀ ਇੰਗਲਿਸ਼ ਦੀ ਜਿਹੜੀ ਮੇਰੀ ਡਿਮਾਂਡ ਆ ਪੂਰੀ ਕਰੂੰਗਾ ਜਜਮੈਂਟ ਕਰੂੰਗਾ ਹਾਂਜੀ ਪੀਅਰਸਨ ਕਿੱਥੇ ਸਟੈਂਡ ਕਰਦਾ ਉਹਨਾਂ ਨੂੰ ਪੀਅਰਸਨ ਟੈਸਟ ਦੇ ਦਿਓ ਜੀ ਕਾਲਜ ਨੂੰ ਦੈਟਸ ਇਟ ਓਕੇ ਉਹਨਾਂ ਨੂੰ ਟਾਫਲ ਦੇ ਦਿਓ ਤੁਸੀਂ ਪੀਅਰਸਨ ਦੇ ਦਿਓ ਆਈਲਟਸ ਦੇ ਦਿਓ ਜੇ ਉਸ ਤੋਂ ਬਾਅਦ ਇੰਟਰਵਿਊ ਜਾਂ ਟੈਸਟ ਨਹੀਂ ਲੈਂਦੇ ਕੋਈ ਟੈਸਟ ਨਹੀਂ ਹੋਏਗਾ ਸਾਡਾ ਕੋਈ ਇੰਟਰਵਿਊ ਨਹੀਂ ਹੋਏਗਾ ਪੀਅਰਸਨ ਐਕਸੈਪਟੇਬਲ ਹੈਗਾ ਨਿਊਜ਼ੀਲੈਂਡ ਜਿਹੜੇ ਬੱਚੇ ਇਸ ਟਾਈਮ ਆਈਲਟਸ ਕਰਕੇ ਚਾਹੇ ਉਹ ਨਿਊਜ਼ੀਲੈਂਡ ਜਾਂ ਆਸਟ੍ਰੇਲੀਆ ਨਹੀਂ ਜਾ ਪਾ ਰਹੇ ਸੀ ਜਾਂ ਨਹੀਂ ਜਾਣਾ ਚਾਹੁੰਦੇ ਸੀ ਹਾਂਜੀ ਉਹ ਜੇ ਪੀਅਰਸਨ ਵੱਲ ਆਉਣ ਤੇ ਕੀ ਮੈਸੇਜ ਆ ਉਹਨਾਂ ਲਈ ਕਿੱਦਾਂ ਦੀ ਤਿਆਰੀ ਹੋਣੀ ਚਾਹੀਦੀ ਹੈ ਕਿੱਦਾਂ ਦੇ ਸਬਜੈਕਟਸ ਨੇ ਕੀ ਏਮ ਲੈ ਕੇ ਬੱਚਾ ਉਹਨੂੰ ਕਲੀਅਰ ਕਰਨ ਲਈ ਆਵੇ ਡਿਫਰੈਂਟ ਕੀ ਆਈਲਟਸ ਬੜਾ ਸਿੰਪਲ ਮੇਰੇ ਖਿਆਲ ਨਾਲ ਇਹਦਾ ਟੈਸਟ ਹੈਗਾ ਇੱਕ ਮੰਥ ਤੋਂ ਜ਼ਿਆਦਾ ਤੁਹਾਨੂੰ ਕੋਚਿੰਗ ਨਹੀਂ ਚਾਹੀਦੀ ਦੀ ਵੇਸਟੇਜ ਉਹ ਤੋਂ ਜ਼ਿਆਦਾ ਲੱਗਣਾ ਸਿਰਫ ਕਿੰਨੀ ਫੀਸ ਇੱਕ ਮੰਥ ਦੀ ਇੱਕ ਮੰਥ ਦੀ ਸਾਡੀ ਫੀਸ ਹੈ ਜੀ 8,000 8,000 ਤੁਹਾਡਾ ਲੱਗਣਾ ਦੈਟਸ ਇਟ ਇੱਕ ਮੰਥ ਤੁਸੀਂ ਕੋਚਿੰਗ ਲਓ ਅਸੀਂ 100% ਸ਼ੋਰ ਹਾਂ ਕਿ ਅਰਾਊਂਡ 50 ਮਾਰਕਸ ਆ ਜਾਣਗੇ ਸਟੂਡੈਂਟ ਦੇ ਜਿਹੜਾ ਮੇਰੇ ਖਿਆਲ ਆਸਟ੍ਰੇਲੀਆ ਲਈ ਤਾਂ ਐਲੀ ਵੀ ਨਹੀਂ ਚਾਹੀਦੀ ਤੇ ਬਿਲਕੁਲ ਐਲੀ ਕੁਛ ਨਹੀਂ ਲੱਗਦਾ 50 ਮਾਰਕਸ ਇਕੁਅਲ ਟੂ ਕਿੰਨੇ ਬੈਂਡ ਮੰਨੇ ਜਾਣਗੇ ਨਿਊਜ਼ੀਲੈਂਡ 50 ਮਾਰਕਸ ਅਰਾਊਂਡ 6 ਬੈਂਡ ਆਸਟ੍ਰੇਲੀਆ ਵੱਲ ਨੂੰ ਲੈ ਕੇ ਜਾਂਦੇ ਆਸਟ੍ਰੇਲੀਆ ਕਾਫੀ ਸ਼ੋਜ਼ ਆਪਾਂ ਪਿੱਛੇ ਕੀਤੇ ਆ ਜਦੋਂ ਦੱਸਿਆ ਵੀ ਕੀ ਸਟ੍ਰਿਕਟਨੈਸ ਹੋਈ ਹੈ ਕਿੱਥੇ ਗਲਤੀਆਂ ਕਰ ਰਹੇ ਸੀ ਏਜੰਟਸ ਸਟੂਡੈਂਟਸ ਜਿਨ੍ਹਾਂ ਨੂੰ ਲੈ ਕੇ ਸਟ੍ਰਿਕਟਨੈਸ ਕੀਤੀ ਗਈ ਹੈ ਹਾਂਜੀ ਅੱਜ ਦੀ ਡੇਟ 'ਚ ਕੀ ਕੁਐਰੀਜ਼ ਜ਼ਿਆਦਾ ਆ ਰਹੀਆਂ ਨੇ ਸਟੂਡੈਂਟ ਦੀਆਂ
ਸਪਾਊਸ ਵੀਜ਼ਾ ਇਵਨ ਅਸੀਂ ਛੋਟਾ ਜਿਹਾ ਹੋ ਗਿਆ ਸੀ ਕਿ ਸਪਾਊਸ ਕਈ ਵੀਜ਼ਾ ਹੋ ਗਿਆ ਕਿ ਬੱਚਿਆਂ ਦੀ ਨਹੀਂ ਸਰ ਇਕੁਆਇਰੀਜ਼ ਰਹੀਆਂ ਵੀ ਬੱਚੇ ਸਪੋਜ਼ ਕਿਸੇ ਦਾ 18 ਤਰੀਕ ਦਾ ਇਨਟੇਕ ਸੀਗਾ ਹਾਂਜੀ ਫਾਈਲ ਅੰਬੈਸੀ 'ਚ ਪਈ ਹੈ ਵੀਜ਼ਾ ਨਹੀਂ ਆਇਆ ਜਾਂ ਕਿਸੇ ਹੋਰ ਦਾ ਇਨਟੇਕ ਨੇੜੇ ਆ ਰਿਹਾ ਉਹਦਾ ਹਲੇ ਰਿਜ਼ਲਟ ਦਾ ਪਤਾ ਨਹੀਂ ਉਹ ਬੱਚੇ ਕੀ ਕਰਨਗੇ ਉਹਨਾਂ ਨੂੰ ਤਾਂ ਫਿਰ ਐਕਸਟੈਂਸ਼ਨ ਲੈਣੀ ਪਏਗੀ ਕਿੰਨੇ ਐਕਸਟੈਂਸ਼ਨ 2 weeks ਦੀ ਮਿਲਦੀ ਹੈ ਜੀ ਨਹੀਂ ਤਾਂ ਫਿਰ ਪ੍ਰੋਗਰਾਮ ਡੈਫਰਡ ਹੁੰਦਾ ਤੁਹਾਡਾ ਅਗਰ ਨਹੀਂ ਡਿਸੀਜ਼ਨ ਕੋਈ ਆ ਰਿਹਾ ਉਹਦੇ ਉੱਤੇ ਉਹਦੇ 'ਚ ਕੋਈ ਐਸੀ ਪੋਸੀਬਿਲਟੀ ਨਹੀਂ ਵੀ ਜੇ ਕੰਸਲਟੈਂਟ ਹੈ ਉਹ ਮੇਲ ਕਰਕੇ ਜਾਂ ਕੁਛ ਕਰਕੇ ਵੀ ਬੱਚੇ ਦਾ ਤੁਹਾਡਾ ਡਿਸੀਜ਼ਨ ਜਲਦੀ ਕਰਾ ਸਕੇ ਐਸੀ ਕੋਈ ਪੋਸੀਬਿਲਟੀ ਨਹੀਂ ਹੁੰਦੀ ਨਹੀਂ ਇਸ ਤਰ੍ਹਾਂ ਦੀ ਕੋਈ ਪੋਸੀਬਿਲਟੀ ਨਹੀਂ ਹੈਗੀ ਕਿਉਂਕਿ ਜੋ ਉਹਨਾਂ ਦਾ ਆਪਣਾ ਪ੍ਰੋਸੈਸਿੰਗ ਟਾਈਮ ਹੈਗਾ ਨਿਊਜ਼ੀਲੈਂਡ ਦੇ ਵਿੱਚ ਪੋਸੀਬਲ ਹੋ ਜਾਂਦਾ ਫਾਸਟ ਕਰਾਉਣਾ ਆਸਟ੍ਰੇਲੀਆ ਦੇ ਵਿੱਚ ਇਹ ਨਹੀਂ ਹੁੰਦਾ ਜੀ ਉਹਨਾਂ ਦੀ ਆਪਣੀ ਪੋਲਿਸੀ ਆ ਤੁਸੀਂ ਉਹਨਾਂ ਨੂੰ ਰਿਮਾਈਂਡਰ ਵੀ ਪਾਓਗੇ ਤਾਂ ਕੁਛ ਆਏਗਾ ਨਹੀਂ ਉਹਦਾ ਇਹੀ ਆਏਗਾ ਕਿ ਅੰਡਰ ਪ੍ਰੋਸੈਸ ਹੈਗਾ ਓਕੇ ਹਾਂਜੀ ਇਹ ਸਾਰਾ ਜਦੋਂ ਅਸੀਂ ਦੇਖਦੇ ਹਾਂ ਪ੍ਰੋਸੈਸ ਚੱਲਦਾ ਇਨਟੇਕ ਵਾਈਜ਼ ਜਾਂ ਕੁਛ ਹਾਂਜੀ ਉੱਥੇ ਆ ਕੇ ਕਈਆਂ ਦਾ ਕਹਿਣਾ ਇਹ ਹੋ ਜਾਂਦਾ ਵੀ ਈ ਵੀਜ਼ਾ ਲਵਾ ਦੇਣਾ ਸੀ ਜਾਂ ਕਈ ਕਹਿੰਦੇ ਜੀ ਨਹੀਂ ਨਹੀਂ ਈ ਵੀਜ਼ਾ ਟਾਈਮ ਲੱਗ ਰਿਹਾ ਜੀ ਪੇਪਰ ਵੀਜ਼ਾ ਜਲਦੀ ਆ ਰਿਹਾ ਹਾਂਜੀ ਕੀ ਫਰਕ ਰਹਿ ਰਿਹਾ ਕਿਉਂਕਿ ਤੁਹਾਡੇ ਕੋਲ ਦੋਨੋਂ ਤੁਸੀਂ ਵੀਜ਼ਾ ਦੇ ਆਥੋਰਾਈਜੇਸ਼ਨ ਵੀ ਹੋ ਪੇਪਰ ਵੀਜ਼ਾ ਵੀ ਕਰਦੇ ਹੋ ਹਾਂਜੀ ਫਰਕ ਕੀ ਦੇਖਦੇ ਹੋ ਇੱਕ ਸਟੂਡੈਂਟ ਦੇ ਦੇਈਏ ਦਾ ਕੁਛ ਨਹੀਂ ਹੁਣ ਤਾਂ ਫਰਕ ਰਿਹਾ ਜੀ ਪਹਿਲਾਂ ਥੋੜੀ ਈ ਵੀਜ਼ਾ ਦੀ ਐਡਵਾਂਟੇਜ ਹੁੰਦੀ ਸੀ ਹੁਣ ਤਾਂ ਕੋਈ ਜ਼ਿਆਦਾ ਐਡਵਾਂਟੇਜ ਨਹੀਂ ਹੈਗੀ ਈ ਵੀਜ਼ਾ ਵੀ ਆ ਰਹੇ ਨੇ ਪੇਪਰ ਵੀਜ਼ਾ ਵੀ ਆ ਰਹੇ ਆ ਲੇਕਿਨ ਸਾਨੂੰ ਥੋੜ੍ਹਾ ਜਿਹਾ ਸਟ੍ਰੈਟੇਜੀਕਲੀ ਦੇਖ ਕੇ ਲਗਾਉਣਾ ਪੈਂਦਾ ਜੀ ਕੇਸ ਕਿਹੜਾ ਈ 'ਚ ਲਗਾਉਣਾ ਕਿਹੜਾ ਪੇਪਰ ਦੇ ਵਿੱਚ ਲਗਾਉਣਾ ਉਹਦੀ ਮੈਰਿਟਸ ਦੇਖ ਕੇ ਕਿ ਚਾਂਸਿਸ ਇੱਧਰ ਇਹਦਾ ਜ਼ਿਆਦਾ ਬਣਨਗੇ ਵੀਜ਼ਾ ਲੱਗਣ ਦੇ ਹੁਣ ਕੋਈ ਜ਼ਿਆਦਾ ਫਰਕ ਨਹੀਂ ਰਿਹਾ ਲੇਕਿਨ ਜਦੋਂ ਹੁਣ ਇੱਧਰ ਮੇਰੇ ਖਿਆਲ ਨਾਲ ਹੁਣ ਪਿੱਛੇ ਅਸੀਂ ਫਾਈਲਸ ਲਗਾਈਆਂ ਸੀ ਵੀ ਐੱਫ ਐੱਸ ਦੇ ਵਿੱਚ ਸਾਡਾ 50th ਨੰਬਰ ਸੀਗਾ ਸਾਡਾ ਮਤਲਬ ਫਾਈਲਾਂ ਬਹੁਤ ਜ਼ਿਆਦਾ ਲੱਗ ਰਹੀਆਂ ਕਿਉਂਕਿ ਸਟਾਫ ਲਿਮਿਟਡ ਹੈ 14 ਸਟਾਫ ਹੈਗੇ ਆਸਟ੍ਰੇਲੀਅਨ ਹਾਈ ਕਮਿਸ਼ਨ 'ਚ ਸਟੂਡੈਂਟ ਵੀਜ਼ਾ ਟੀਮ ਦੇ ਵਿੱਚ ਅਤੇ ਜਦੋਂ ਉੱਥੇ ਲੋਡ ਵੱਜਣਾ ਫਿਰ ਹੋਈ ਬੈਕਲੋਗ ਆਉਣਾ ਸ਼ੁਰੂ ਹੋਣਾ ਪਹਿਲਾਂ 8 ਮਹੀਨੇ ਦਾ ਬੈਕਲੋਗ ਆ ਰਿਹਾ ਸੀ ਪੇਪਰ ਵੀਜ਼ਾ ਦੇ ਵਿੱਚ 8-8 ਮਹੀਨੇ ਦੇ ਬਾਅਦ 6 ਤੋਂ 8 ਮਹੀਨੇ ਬਾਅਦ ਡਿਸੀਜ਼ਨ ਆਉਂਦਾ ਸੀ ਹੁਣ ਥੋੜ੍ਹਾ ਕੁਇਕ ਹੋ ਗਿਆ ਸੀ ਮੈਨੂੰ ਲੱਗਦਾ ਉਹ ਜਲਦੀ ਫਿਰ ਲੋਗ ਜਿੰਮ ਜਲਦੀ ਹੋਣੇ ਵਾਲਾ ਮਤਲਬ ਈ ਵੀਜ਼ਾ ਹੀ ਚੱਲੇਗਾ ਲੌਂਗ ਰਨ ਦੇ ਵਿੱਚ ਜ਼ਿਆਦਾ ਸੋ ਕੋਈ ਵੀ ਇਨਫੋਰਮੇਸ਼ਨ ਜਿਹੜੀ ਤੁਸੀਂ ਲੈਣਾ ਚਾਹੁੰਦੇ ਹੋ ਇਸ ਸਵਾਲਾਂ ਤੋਂ ਇਲਾਵਾ ਜਿਹੜੇ ਅਸੀਂ ਸਾਂਝੇ ਕਰ ਰਹੇ ਹਾਂ ਉਹਦੇ ਲਈ ਤੁਸੀਂ ਬੇਝਿਜਕ ਇਹਨਾਂ ਨੰਬਰਾਂ 'ਤੇ ਕਾਲ ਕਰਕੇ ਫ੍ਰੀ ਆਫ ਕੋਸਟ ਇਨਫੋਰਮੇਸ਼ਨ ਲੈ ਸਕਦੇ ਹੋ ਆਪਣੇ ਅਕੈਡਮਿਕ ਡਾਕੂਮੈਂਟ ਲਿਜਾ ਕੇ ਅਸੈਸਮੈਂਟ ਕਰਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ ਫ੍ਰੀ ਆਫ ਕੋਸਟ ਕੀਤੀ ਜਾਏਗੀ ਕੋਈ ਚਾਰਜ ਨਹੀਂ ਕੀਤਾ ਜਾਏਗਾ ਉਸ ਤੋਂ ਬਾਅਦ ਫੈਸਲਾ ਜਿਹੜਾ ਸਟੂਡੈਂਟ ਆ ਉਹ ਆਪ ਲੈ ਸਕਦਾ ਕੰਕ ਸਾਹਿਬ ਆਸਟ੍ਰੇਲੀਆ ਹਾਂਜੀ ਜ਼ਿਆਦਾ ਮੈਂ ਕਹੂੰਗਾ ਕੈਨਬਰਾ ਯੂਨੀਵਰਸਿਟੀ ਹੈ ਪੋਲੀ ਕਾਲਜ ਜਿਹੜੇ ਸੁਣਨ ਦੇ ਵਿੱਚ ਆ ਰਹੇ ਸੀ ਵੀ ਜਿਹਨਾਂ ਦੇ COEs ਨੂੰ ਲੈ ਕੇ ਕੁਛ ਹੋਇਆ ਜਾਂ ਬੜਾ ਕੁਛ ਸੁਣਨ ਨੂੰ ਆਇਆ ਹਾਂਜੀ ਉਹਦਾ ਇਫੈਕਟ ਇਹ ਦੇਖਣ ਨੂੰ ਮਿਲਿਆ ਵੀ ਕਈ ਏਜੰਟ ਬਿਲਕੁਲ ਹੀ ਪਿੱਛੇ ਹਟ ਗਏ ਇਹਨਾਂ ਚੀਜ਼ਾਂ ਤੋਂ ਆਸਟ੍ਰੇਲੀਆ ਮੈਂ ਕਹੂੰਗਾ ਪ੍ਰਮੋਟ ਕਰਨਾ ਬੰਦ ਕਰਤਾ ਵੱਡੇ ਵੱਡੇ ਬੋਰਡਸ ਬੰਦ ਹੋ ਗਏ ਹੋਰਡਿੰਗਸ ਹਟ ਗਏ ਹਾਂਜੀ ਤੁਸੀਂ ਕਹਿੰਦੇ ਹੋ ਇੰਨਾ ਫਰਕ ਨਹੀਂ ਪਿਆ ਹਾਂਜੀ ਫਿਰ ਇਹ ਫਰਕ ਕਿੱਥੇ ਦੇਖਣ ਨੂੰ ਮਿਲਿਆ ਮੇਰੇ ਖਿਆਲ ਨਾਲ ਜਿਹਨਾਂ ਨੂੰ ਫਰਕ ਪਿਆ ਹੋਏਗਾ ਜੀ ਉਹਨਾਂ ਕੋਲ ਰੀਪ੍ਰਜੈਂਟੇਸ਼ਨ ਮੇਰੇ ਖਿਆਲ ਨਾਲ 1-2 ਕਾਲਜਸ ਦੀ ਹੋਏਗੀ ਜ਼ਿਆਦਾ ਆਪਸ਼ਨਸ ਨਹੀਂ ਹੋਣਗੀਆਂ ਉਹਨਾਂ ਕੋਲ ਆਈ ਥਿੰਕ ਅਗਰ ਅਸੀਂ ਆਪਣੀ ਕੰਪਨੀ ਦੀ ਗੱਲ ਕਰੀਏ ਆਈ ਥਿੰਕ SBP ਦੇ ਅੰਡਰ ਅਰਾਊਂਡ 30 ਦੀ ਸਾਡੇ ਕੋਲ ਆਪਸ਼ਨ ਹੈ 30 ਇੰਸਟੀਟਿਊਸ਼ਨਸ ਦੀ ਅਤੇ ਮੇਰੇ ਖਿਆਲ ਨਾਲ ਕੋਈ ਫਰਕ ਨਹੀਂ ਪੈਂਦਾ ਸਟ੍ਰੈਟਜੀ ਚੇਂਜ ਕਰਨੀ ਪੈਂਦੀ ਹੈ ਜੀ ਜਿਹੜਾ ਸਟ੍ਰਿਕਟ ਹੋ ਗਿਆ ਉਹਨੂੰ ਥੋੜ੍ਹਾ ਛੱਡ ਕੇ ਜਿਹੜਾ ਹੁਣ ਥੋੜ੍ਹਾ ਲੀਨੀਅੰਟ ਹੈਗਾ ਜਾਂ ਮਤਲਬ ਟਾਈਮ ਦੇ ਉੱਤੇ ਤੁਹਾਨੂੰ ਸਰਵਿਸ ਦੇਣਾ ਉੱਧਰ ਨੂੰ ਹੋਣ ਦੀ ਮਤਲਬ ਸਟ੍ਰੈਟਜੀ ਚੇਂਜ ਕਰਨੀ ਪੈਂਦੀ ਹੈ ਜੀ ਟਾਈਮ ਟੂ ਟਾਈਮ ਫਰਕ ਪੈਂਦਾ ਕਿੰਨੇ ਕੁ ਨਾਲ ਤੁਹਾਡਾ ਟਾਈਮ ਟੂ ਟਾਈਮ ਸਟ੍ਰੈਟਜੀ ਚੇਂਜ ਕਰਨਾ ਬਹੁਤ ਜ਼ਰੂਰੀ ਹੈ ਕਿਉਂਕਿ ਜਿਹੜਾ ਇਮੀਗ੍ਰੇਸ਼ਨ ਦੇ ਕੰਮ ਦੇ ਵਿੱਚ ਜੋ ਇਸ਼ੂ ਹੀ ਇਹ ਹੈਗਾ ਕਿ ਤੁਸੀਂ ਅੱਜ ਜੋ ਚੱਲ ਰਿਹਾ ਉਹ ਕੱਲ੍ਹ ਨਹੀਂ ਚੱਲਣਾ ਜੀ ਕੱਲ੍ਹ ਤੁਹਾਨੂੰ ਡੈਫੀਨੇਟਲੀ ਸਟ੍ਰੈਟਜੀ ਚੇਂਜ ਕਰਨੀ ਪੈਣੀ ਆਪਣੀ ਤੁਹਾਨੂੰ ਨਿਗਾਹ ਰੱਖ ਧਿਆਨ ਰੱਖਣਾ ਪੈਣਾ ਕਿ ਕੀ ਹੋ ਰਿਹਾ ਕੰਗ ਸਾਹਿਬ ਜੇ ਥੋੜ੍ਹਾ ਜਿਹਾ ਝਾਤ ਮਾਰੀ ਜਦੋਂ ਇਮੀਗ੍ਰੇਸ਼ਨ ਦਾ ਕੰਮ ਵੱਲ ਆਪਾਂ ਦੇਖਦੇ ਹਾਂ ਹਾਂਜੀ ਹੌਲੀ ਹੌਲੀ ਇਹ ਕੰਮ ਇੱਕ ਇੰਡਸਟਰੀ ਦਾ ਰੂਪ ਧਾਰ ਗਿਆ ਹਾਂਜੀ ਕਾਫੀ ਤਾਦਾਦ ਦੇ ਵਿੱਚ ਲੋਕ ਉਹ ਵੀ ਜੁੜੇ ਜਿਹੜੇ ਇਸ ਫੀਲਡ ਦੇ ਨਾਲ ਰਿਲੇਟਡ ਨਹੀਂ ਸੀਗੇ ਹਾਂਜੀ ਠੀਕ ਹੈ ਬਾਹਰਲੀ ਫੀਲਡ ਕੋਈ ਕਿਸੇ ਫੀਲਡ 'ਚੋਂ ਆ ਗਿਆ ਕੋਈ ਕਿਸੇ ਫੀਲਡ 'ਚੋਂ ਆ ਗਿਆ ਜਿਹਨੇ ਵੱਡੇ ਵੱਡੇ ਇਮੀਗ੍ਰੇਸ਼ਨ ਦੇ ਬੋਰਡਸ ਲਾਏ ਐਡਵਰਟਾਈਜ਼ਮੈਂਟ ਕੀਤੀ ਆਫਿਸ ਖੋਲਿਆ ਅਤੇ ਉੱਥੇ ਬੈਠ ਗਏ ਨੌਲੇਜ ਨਹੀਂ ਸੀਗੀ ਬੇਸਿਕ ਕੁਛ ਨਹੀਂ ਪਤਾ ਬੇਸ ਕੁਛ ਨਹੀਂ ਬਣਿਆ ਠੀਕ ਹੈ ਜੇ ਆਪਾਂ ਕਰੀਏ ਵੀ ਇੱਕ ਬੇਸ ਬਣਾ ਕੇ ਬੰਦਾ ਆਇਆ ਉਹਨੂੰ ਪਤਾ ਸੀਗਾ ਜਾਂ ਕਿਸੇ ਕੋਲ ਕੰਮ ਕੀਤਾ ਫਿਰ ਉਹਨੇ ਸ਼ੁਰੂ ਕੀਤਾ ਉੱਦਾਂ ਤਾਂ ਕੁਛ ਨਹੀਂ ਸੀ ਹਾਂਜੀ ਸਿਰਫ ਇੱਕ ਦੇਖਿਆ ਪੈਸਾ ਹੈਗਾ ਕੰਮ ਹੈਗਾ ਕੰਮ ਚੇਂਜ ਕਰ ਲਿਆ ਠੀਕ ਹੈ ਉਹਨੂੰ ਸਟੂਡੈਂਟ ਦੇ ਤੌਰ 'ਤੇ ਜੇ ਦੇਖੀਏ ਆਪਾਂ ਐਜ਼ ਅ ਵਿਦਿਆਰਥੀ ਸੋਚੀਏ ਉਹਨੂੰ ਉਸ ਚੀਜ਼ ਦਾ ਕੀ ਨੁਕਸਾਨ ਜਾਂ ਫਾਇਦਾ ਹੋ ਸਕਦਾ ਵਿਦਿਆਰਥੀ ਦੇ ਤੌਰ 'ਤੇ ਜੇ ਦੇਖਿਆ ਜਾਵੇ ਜੋ ਵਿਦਿਆਰਥੀ ਉਹਨਾਂ ਕੋਲ ਜਾਂਦਾ ਜੀ ਜੋ ਵਿਦਿਆਰਥੀ ਵਿਦਿਆਰਥੀ ਨੂੰ ਤਾਂ ਫਿਰ ਕਾਫੀ ਲੋਸ ਹੋ ਸਕਦਾ ਜੀ ਉਹਦਾ ਫਾਈਨੈਂਸ਼ੀਅਲ ਟਾਈਮ ਐਂਡ ਫਿਰ ਉਹਦਾ ਇਮੀਗ੍ਰੇਸ਼ਨ ਹਿਸਟਰੀ ਅਗਰ ਖਰਾਬ ਹੋ ਗਈ ਫਿਰ ਉਹ ਕਿਤੇ ਜਾਣ ਜੋਗਾ ਨਹੀਂ ਕਿਉਂਕਿ ਇਸ ਵੇਲੇ ਤੁਹਾਨੂੰ ਤਾਂ ਕਰ ਰਿਹਾ ਤੁਸੀਂ ਜਿਵੇਂ ਮਾਰਾ ਏਜੰਟ ਸ਼ਿਕਾਇਤ ਹੁੰਦੇ ਆਸਟ੍ਰੇਲੀਆ ਦੇ ਨਿਊਜ਼ੀਲੈਂਡ ਦੇ ਤੁਹਾਡੇ ਕੋਲ IA ਮੈਂਬਰਸ਼ਿਪ ਹੈਗੀ ਹੈ ਹਾਂਜੀ ਹੋਰ ਵੀ ਕਾਫੀ ਆਥੋਰਾਈਜੇਸ਼ਨਸ ਨੇ ਹਾਂਜੀ ਜਿਹੜੀ ਆਪਾਂ ਕਾਫੀ ਵਾਰੀ ਦੱਸ ਸਕਦੇ ਹਾਂਜੀ ਹਾਂਜੀ ਤੁਸੀਂ ਪ੍ਰੈਫਰ ਕੀਤਾ ਵੀ ਮੈਂ ਸਾਰੇ ਐਗਜ਼ਾਮਸ ਪਾਸ ਆਊਟ ਕੰਪਨੀ ਕਰੇਗੀ ਉਸ ਤੋਂ ਬਾਅਦ ਲਾਇਸੈਂਸ ਲਏਗੀ ਆਥੋਰਾਈਜੇਸ਼ਨ
ਜੇ ਤੁਸੀਂ ਬਿਮਾਰ ਹੈ ਤਾਂ ਤੁਸੀਂ MBBS ਡਾਕਟਰ ਕੋਲ ਜਾਓਗੇ ਕਿ ਲੋਕਲ ਕਲੀਨਿਕ ਦੇ ਵਿੱਚ ਜਾਓਗੇ, ਤਾਂ ਤੁਸੀਂ ਦੇਖਣਾ ਜੀ ਤੁਹਾਡਾ, ਕਿਉਂਕਿ ਨੁਕਸਾਨ ਜਦੋਂ ਮੈਡੀਕਲੀ ਵੀ ਅਗਰ ਕੇਸ ਖਰਾਬ ਹੁੰਦਾ ਫਿਰ ਉਹ PGI ਰੈਫਰ ਬਾਅਦ 'ਚ ਹੁੰਦਾ ਜੀ, ਵਧੀਆ ਜਗ੍ਹਾ ਬਾਅਦ 'ਚ ਰੈਫਰ ਹੁੰਦਾ, ਉੱਥੇ ਫਿਰ ਨੁਕਸਾਨ ਤਾਂ ਉਹਦੇ ਵਿੱਚ ਹੋਣਾ ਹੀ ਆ। ਅਸੀਂ ਇਹ ਕਿਉਂ ਲਾਇਸੈਂਸ ਲਏ ਬੇਸਿਕਲੀ, ਐਜੂਕੇਸ਼ਨ ਕਿਉਂ ਲਈ, ਕਿਉਂਕਿ ਸਾਡੀ ਇੱਕ ਮਿਸ਼ਨ ਸਟੇਟਮੈਂਟ ਹੈ, ਇੱਕ ਸਾਡੀ ਵਿਜ਼ਨ ਹੈਗੀ ਹੈ ਸਾਡੀ ਕੰਪਨੀ ਦੀ, ਉਹਦੇ ਵਿੱਚ ਅਸੀਂ ਲਿਖਿਆ ਹੋਇਆ ਵੀ ਵਾਂਟ ਟੂ ਗਿਵ ਐਥੀਕਲ, ਹਾਈਲੀ ਐਥੀਕਲ, ਐਫੀਸ਼ੀਐਂਟ ਸਰਵਿਸਿਜ਼ ਟੂ ਔਨ ਟਾਈਮ ਸਰਵਿਸਿਜ਼ ਟੂ ਆਰ ਕਲਾਇੰਟ। ਉਹ ਕਿੱਦਾਂ ਦੇ ਪਾਵਾਂਗੇ ਅਗਰ ਅਸੀਂ ਖੁਦ ਹੀ ਐਫੀਸ਼ੀਐਂਟ ਨਹੀਂ, ਅਗਰ ਸਾਨੂੰ ਖੁਦ ਹੀ ਨੌਲੇਜ ਨਹੀਂ ਹੈਗੀ, ਅਤੇ ਨੌਲੇਜ ਤੁਹਾਨੂੰ ਇੰਨੀ ਜ਼ਿਆਦਾ ਰੱਖਣੀ ਪੈਣੀ ਹੈ, ਇਹਦੇ 'ਚ ਤਾਂ ਡੇਲੀ ਅਪਡੇਟ ਹੈ ਜੀ ਕੁਛ ਨਾ ਕੁਛ, ਇੰਨਾ ਡਾਇਨਾਮਿਕ ਫੀਲਡ ਹੈਗਾ, ਕੁਛ ਇਹ ਨਹੀਂ ਹੈਗਾ ਸਟੇਬਲ ਰਹਿਣਾ, ਤੁਹਾਨੂੰ ਰਿਸਕ ਫੈਕਟਰ ਹਮੇਸ਼ਾ ਦੇਖ ਕੇ ਚੱਲਣੇ ਪੈਣੇ ਆ। ਪਿੱਛੇ ਕਿਆ ਹੋਇਆ ਸੀ ਜੀ, 2009-10 ਦੇ ਵਿੱਚ UK ਨੇ ਓਪਨ ਕਰਤਾ ਸੀ ਵੀਜ਼ਾ, ਕੋਈ ਆਇਲਟਸ ਨਹੀਂ ਚਾਹੀਦਾ, ਕੁਛ ਨਹੀਂ ਚਾਹੀਦਾ, ਉਹਦੇ 'ਚ ਬਹੁਤ ਲੋਕਾਂ ਨੇ ਆਪਣੇ ਪੈਸੇ ਖਰਾਬ ਕੀਤੇ ਆ, ਲੋਕਾਂ ਨੇ ਵੀ, ਏਜੰਟਸ ਦੇ ਵੀ ਪੈਸੇ, ਕਾਲਜਸ, ਅਸੀਂ ਵੀ ਕੰਮ ਕੀਤਾ ਸੀ ਜੀ, ਅਸੀਂ UK ਬਹੁਤ ਕੀਤਾ ਸੀ, ਅਰਾਊਂਡ 500 ਵੀਜ਼ਾ ਸਾਡੇ ਆਏ ਸੀ, ਲੇਕਿਨ ਸਾਡਾ 1 ਪਾਉਂਡ ਦਾ ਵੀ ਲੋਸ ਨਹੀਂ ਹੋਇਆ ਸੀ ਉਹਦੇ ਵਿੱਚ, ਕਿਉਂਕਿ ਅਸੀਂ ਉਹਨੂੰ ਬੜਾ ਸਟ੍ਰੈਟੇਜਿਕਲੀ, ਮਤਲਬ ਸੇਫਲੀ ਕੀਤਾ ਸੀ ਉਹਨੂੰ। ਕਾਲਜਸ ਦੀ ਅਸੀਂ DD ਵਗੈਰਾ ਕੋਲ ਹੀ ਰੱਖਦੇ ਸੀ, ਅਸੀਂ ਫੀਸ ਨਹੀਂ ਭੇਜਦੇ ਸੀ, ਜਦੋਂ ਵੀਜ਼ਾ ਹੁੰਦਾ ਸੀ ਫਿਰ ਹੀ ਭੇਜਦੇ DD ਹੈਂਡਲਿੰਗ ਦੀ ਪਾਵਰ ਜਿਹੜੀ, ਐਂਡ ਅਰਾਊਂਡ ਸਾਨੂੰ ਜਦੋਂ ਪਤਾ ਲੱਗ ਗਿਆ ਹੁਣ ਕੁਝ ਗੜਬੜ ਹੋਣੇ ਵਾਲੀ ਆ, ਤੁਹਾਨੂੰ ਪਤਾ ਲੱਗ ਜਾਂਦਾ ਅਪਡੇਟਸ, ਅਗਰ ਤੁਸੀਂ ਰੈਗੂਲਰ ਇਮੀਗ੍ਰੇਸ਼ਨ ਦੀਆਂ ਨਿਊਜ਼ ਪੜ੍ਹਦੇ ਰਹਿੰਦੇ ਹਾਂ। ਅਸੀਂ ਅਰਾਊਂਡ ਮੇਰੇ ਖਿਆਲ ਨਾਲ ਜਦੋਂ ਲੋਕਾਂ ਨੇ ਮੇਰੇ ਖਿਆਲ ਨਾਲ ਸਟਾਰਟ ਕੀਤਾ ਸੀ, ਬੰਦ ਕਰ ਚੁੱਕੇ ਸੀ ਕਿ ਹੁਣ UK ਨਹੀਂ ਕਰਨਾ, ਇਟਸ ਆਲਰੇਡੀ ਕਲੋਜ਼। ਆਸਟ੍ਰੇਲੀਆ ਵਿੱਚ ਵੀ ਅਸੀਂ ਇਸ ਤਰ੍ਹਾਂ 2008-09 ਦੇ ਵਿੱਚ ਅਸੀਂ ਅਰਾਊਂਡ ਮਾਰਚ 'ਚ ਬੰਦ ਕਰਤਾ ਸੀ, ਲੋਕਾਂ ਨੇ ਸਪਟੈਂਬਰ ਤੱਕ ਕੀਤਾ ਸੀਗਾ, ਜਿਹਨਾਂ ਨੇ ਮਾਰਚ ਟੂ ਸਪਟੈਂਬਰ ਦੇ ਵਿੱਚ ਜਿਹਨਾਂ ਨੇ ਕੇਸ ਲਗਾਏ ਸੀ ਉਹਨਾਂ ਨੂੰ ਪ੍ਰੋਬਲਮ ਆਈ, ਈਸਾਸ ਤੋਂ ਫੰਡ ਲੈਣੇ ਪਏ, ਉਹ ਵੀ ਇਹਨਾਂ ਨੂੰ ਵਾਪਸ ਨਹੀਂ ਮਿਲਦੀਆਂ ਫੀਸਾਂ। ਮਤਲਬ ਇਹਦੇ 'ਚ ਲੌਂਗ ਟਰਮ ਜਾ ਕੇ ਨੁਕਸਾਨ ਇਹਦੇ 'ਚ ਵਿਦਿਆਰਥੀ ਨੂੰ ਦੇਖਣਾ, ਇਹਦੇ 'ਚ ਰਿਸਕ ਵੀ ਬਹੁਤ ਇਨਵੋਲਵ ਹੈ ਜੀ, ਇੱਕ ਮੈਨਾਂ ਸਿੱਧਾ ਨਹੀਂ ਆ, ਇਹਦੇ 'ਚ ਰਿਸਕ ਵੀ ਉਨਾ ਹੀ ਆ ਜਿਹਦੇ 'ਚ ਰਿਵਾਰਡ ਹੈ, ਇਹਦੇ 'ਚ ਰਿਸਕ ਬਹੁਤ ਹੈ, ਇਹਦੇ 'ਚ ਬਹੁਤ ਕੌਨਸ਼ੀਅਸ ਤੁਹਾਨੂੰ ਰਹਿਣਾ ਪੈਣਾ, ਆਪਣਾ ਹਰ ਅਪਡੇਟ ਆਪਣਾ ਨੁਕਸਾਨ ਕਰਨੀ ਪੈਣੀ ਹੈ, ਹਾਂਜੀ, ਆਪਣਾ ਨੁਕਸਾਨ ਬਚਾਉਣ ਲਈ ਪਲੱਸ ਕਸਟਮਰ ਦਾ ਜੋ ਨੁਕਸਾਨ ਹੋਣਾ ਉਹਨੂੰ ਬਚਾਉਣ ਲਈ ਤੁਹਾਨੂੰ ਬਿਲਕੁਲ ਆਪਣਾ ਆਪਣਾ ਪਰਖਣਾ ਪੈਣਾ, ਆਪਣੇ ਆਪ ਨੂੰ ਅਪਡੇਟ ਰੱਖਣਾ ਪੈਣਾ, ਅਪਡੇਟ, ਹਾਂਜੀ। ਜੇ ਇੱਕ ਕੰਸਲਟੈਂਟ ਕਹਿੰਦਾ ਵੀ ਮੈਨੂੰ ਆਪਣੇ ਆਪ ਨੂੰ ਅਪਡੇਟ ਰੱਖਣਾ ਪੈਣਾ, ਮੈਨੂੰ ਰਿਸਰਚ ਕਰਨੀ ਪੈਣੀ ਹੈ, ਤੇ ਉਹੀ ਚੀਜ਼ ਇੱਕ ਵਿਦਿਆਰਥੀ ਤੇ ਵੀ ਲਾਗੂ ਹੁੰਦੀ ਹੈ ਜਿਹੜਾ ਦੇਸ਼ ਤੋਂ ਪ੍ਰਦੇਸ਼ ਪੜਨ ਜਾਣਾ ਚਾਹੁੰਦਾ ਹੈ। ਜਦੋਂ ਦੇਸ਼ ਦੇ ਵਿੱਚ ਬੈਠਾ ਉਹਨੂੰ ਪ੍ਰਦੇਸ਼ ਦੇ ਰੂਲ ਐਂਡ ਰੈਗੂਲੇਸ਼ਨਸ ਨਹੀਂ ਪਤਾ, ਜਿਹਦੇ ਕਰਕੇ ਉਹ ਡਿਪੈਂਡ ਹੋਏਗਾ ਇੱਕ ਕੰਸਲਟੈਂਟ ਤੇ, ਉਹ ਕੰਸਲਟੈਂਟ ਕੌਣ ਹੋਏਗਾ ਉਹਦਾ ਫੈਸਲਾ ਕਰਨ ਲਈ ਤੁਹਾਨੂੰ ਅਵੇਅਰ ਹੋਣਾ ਪੈਣਾ, ਉਹਦੀ ਰਿਸਰਚ ਕਰਨੀ ਪੈਣੀ ਹੈ। ਇਹ ਨਹੀਂ ਵੀ ਜਿਹੜੀ ਇੱਕ ਕੰਟਰੀ ਨੇ ਵੀਜ਼ਾ ਥੋੜ੍ਹੇ ਜਿਹੇ ਲੀਨੀਅਟ ਕੀਤੇ, ਉਹਦੇ ਬੋਰਡਸ ਲਾਏ, ਹੋਰਡਿੰਗਸ ਲਾਏ, ਵੱਡੇ ਵੱਡੇ ਐਡਵਰਟਾਈਜ਼ਮੈਂਟ ਕੀਤੀਆਂ ਅਤੇ ਉੱਧਰ ਨੂੰ ਹੋ ਗਏ, ਇਹ ਨਹੀਂ। ਉਹਦਾ ਪਾਸਟ ਦਾ ਕੀਤਾ ਕੰਮ, ਉਹਦੇ ਆਪਣੇ ਲਾਇਸੈਂਸ, ਉਹਦਾ ਹਰ ਕੀਤਾ ਹੋਇਆ ਕੰਮ, ਉਹਦੇ ਲਏ ਗਏ ਵੀਜ਼ਾਸ, ਉਹਦਾ ਰਿਸਰਚ ਕਿੰਨੀ ਕੁ ਹੈ ਸਟੂਡੈਂਟ ਬਾਰੇ, ਹਰ ਚੀਜ਼ ਦੇਖਣ ਦੀ ਲੋੜ ਪਵੇਗੀ। ਕਿਉਂਕਿ ਜਿੰਨੇ ਕੁ ਆਸਟ੍ਰੇਲੀਆ ਦੀ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਹੁਣ, ਹੋਰਡਿੰਗਸ ਨਹੀਂ ਨਜ਼ਰ ਆ ਰਹੇ, ਹੋਰਡਿੰਗਸ ਵੱਧ ਗਏ ਆ, ਉਹ ਨਿਊਜ਼ੀਲੈਂਡ ਵੱਲ ਨੂੰ ਹੋ ਗਏ ਆ, ਹਾਂਜੀ, ਵੱਡੇ ਵੱਡੇ ਨਿਊਜ਼ੀਲੈਂਡ ਦੇ ਹੋਰਡਿੰਗਸ ਲੱਗ ਗਏ, ਨਿਊਜ਼ੀਲੈਂਡ ਨੂੰ ਪ੍ਰਮੋਟ ਕਰਨਾ ਸ਼ੁਰੂ ਕਰ ਦਿੱਤਾ, ਕੀ ਫੈਕਟ ਦੇਖਦੇ ਹੁਣ ਸਟੂਡੈਂਟ ਫਿਰ ਉੱਧਰ ਨੂੰ ਹੋਣਾ ਸ਼ੁਰੂ ਹੋ ਜਾਏਗਾ, ਸ਼ਾਇਦ ਜ਼ਿਆਦਾ ਹੋਰਡਿੰਗਸ, ਜ਼ਿਆਦਾ ਐਡਵਰਟਾਈਜ਼ਮੈਂਟ ਇਹਦੀ ਆ ਰਹੀ ਹੈ, ਤਾਂ ਉਹ ਵੱਡਾ ਕੰਸਲਟੈਂਟ ਹੋ ਗਿਆ, ਜਾਂ ਉਹਦਾ ਇੱਕ ਬੈਟਰ ਮੈਂ ਕਹੂੰਗਾ ਇੱਕ ਦੇਖਿਆ ਜਾਂਦਾ ਉਹਨੂੰ ਬਾਕੀਆਂ ਨਾਲੋਂ। ਮੇਰੇ ਖਿਆਲ ਨਾਲ ਜਿਹੜਾ ਸਟੂਡੈਂਟ ਜਿਹੜਾ ਬਾਹਰ ਜਾਣ ਵਾਲਾ ਡਿਸੀਜ਼ਨ ਬਹੁਤ ਵੱਡਾ ਡਿਸੀਜ਼ਨ ਲੈ ਰਿਹਾ, ਲੇਕਿਨ ਮੈਨੂੰ ਇਹ ਨਹੀਂ ਸਮਝ ਆਉਂਦੀ ਇੰਨਾ ਲਾਈਟਲੀ ਕਿਉਂ ਲਿਆ ਜਾਂਦਾ। ਤੁਸੀਂ ਈਵਨ ਬੈਂਕ 'ਚ ਜਾਂਦੇ ਆ, ਬੈਂਕਿੰਗ ਹੀ ਸਰਵਿਸ ਸੈਕਟਰ, ਅਸੀਂ ਵੀ ਸਰਵਿਸ ਸੈਕਟਰ, ਇਮੀਗ੍ਰੇਸ਼ਨ, ਬੈਂਕ 'ਚ ਜਾ ਕੇ ਤੁਸੀਂ ਕਿੰਨੀ ਸਰਵਿਸ ਐਕਸਪੈਕਟ ਕਰਦੇ ਆ ਕਿ ਮੇਰਾ ਅਕਾਊਂਟ ਟਾਈਮ ਤੇ ਖੁੱਲੇ, ਮੈਨੂੰ ਸਾਰੀ ਸਰਵਿਸ ਮਿਲੇ, ਦਿੰਦੇ ਵੀ ਆ, ਪ੍ਰਾਈਵੇਟ ਬੈਂਕ ਬਹੁਤ ਦਿੰਦੇ, ਉਹ ਉੱਥੇ ਦਾ ਫਿਰ ਬੰਦਾ ਕਹਿੰਦਾ ਤੁਸੀਂ ਟਾਈਮ ਲਾਉਣਾ ਤਾਂ ਮੈਂ ਹੋਰ ਕੋਲ ਚੱਲ ਜਾ, ਇਹਦੇ ਵਿੱਚ ਕਿਉਂ ਨਹੀਂ ਐਕਸਪੈਕਟ ਕਰਦੇ, ਲੋਕਾਂ ਦਾ ਰਾਈਟ ਆ, ਇਹਦੇ 'ਚ ਸਰਵਿਸ ਐਕਸਪੈਕਟ ਕਰਨਾ ਅਤੇ ਉਹਨਾਂ ਨੂੰ ਸਰਵਿਸ ਮਿਲਣੀ ਚਾਹੀਦੀ ਆ ਸਾਡੇ। ਅਸੀਂ ਇੱਕ ਬਹੁਤ ਅੱਛਾ ਸਿਸਟਮ ਬਣਾਉਣ ਦੀ ਕੋਸ਼ਿਸ਼ ਕੀਤੀ, ਆਪਾਂ ਨਹੀਂ ਕਹਿੰਦੇ ਅਸੀਂ ਪਰਫੈਕਟ ਹਾਂ, ਸਾਡੇ ਜਦੋਂ ਕਸਟਮਰ ਆਉਂਦਾ ਉਹ ਪਬਲਿਕ ਰਿਲੇਸ਼ਨ ਆਫਿਸਰ ਕੋਲ ਪਹਿਲਾਂ ਜਾਂਦਾ, ਫਿਰ ਉਹ ਕਾਉਂਸਲਿੰਗ 'ਚ ਜਾਂਦਾ, ਫਿਰ ਐਡਮਿਸ਼ਨ 'ਚ ਉਹਦਾ, ਵੀਜ਼ਾ 'ਚ ਜਦੋਂ ਕੇਸ ਜਾਂਦਾ, ਫਿਰ ਇੱਕ ਸਾਡੇ CRO ਹੈ, ਕਸਟਮਰ ਰਿਲੇਸ਼ਨ ਆਫਿਸਰ, ਜੋ ਸਟੂਡੈਂਟ ਨੂੰ ਹਮੇਸ਼ਾ ਤੁਸੀਂ ਉਹਨੂੰ ਕਦੇ ਵੀ ਫੋਨ ਕਰਕੇ ਪੁੱਛ ਸਕਦੇ ਮੇਰੇ ਕੇਸ ਦਾ ਕੀ ਬਣ ਰਿਹਾ, ਉਹਦੇ ਕੋਲ ਸਾਰਾ ਡੇਟਾ ਹੁੰਦਾ, ਕਦੇ ਵੀ ਪੁੱਛ ਸਕਦੇ ਤੁਹਾਨੂੰ, ਡੈਫੀਨੇਟਲੀ ਵਿਦਇਨ 5 ਮਿੰਟਸ ਔਰ 10 ਤੁਹਾਨੂੰ ਉਹਦਾ ਰਿਸਪੋਂਸ ਡੈਫੀਨੇਟਲੀ ਮਿਲੇਗਾ। ਮਤਲਬ ਕਸਟਮਰ ਸਰਵਿਸ ਇਸ ਇੰਡਸਟਰੀ ਦੇ ਵਿੱਚ ਵੀ ਜ਼ਰੂਰੀ, ਇਹਨੂੰ ਆਪਾਂ ਇੰਨਾ ਲਾਈਟਲੀ ਨਹੀਂ ਲੈ ਸਕਦੇ। ਅਤੇ ਦੂਸਰੀ ਗੱਲ, ਜਿਹੜਾ ਸਟੂਡੈਂਟ ਚੀਜ਼ ਖਰੀਦ ਰਿਹਾ ਉਹ ਚੀਜ਼ ਕਿਉਂ ਨਹੀਂ ਠੋਕ ਵਜਾ ਕੇ ਦੇਖ ਕੇ ਲੈ ਰਿਹਾ, ਉਹ 5-7 ਲੱਖ ਰੁਪਏ ਬਾਹਰ ਜਾਣ ਲਈ ਲੈ ਰਿਹਾ। ਤੁਸੀਂ ਗੱਲ ਕਰਦੇ ਹੋ ਤੁਸੀਂ ਮਾੜਾ ਏਜੰਟ ਹੋਣ ਦੇ ਬਾਵਜੂਦ ਮੇਰੇ ਈ ਵੀਜ਼ਾ ਦੇ ਅਲੱਗ ਚਾਰਜਸ ਨਹੀਂ, ਹਾਂਜੀ ਹਾਂਜੀ, ਕਿ ਉਸ ਚੀਜ਼ ਦਾ ਚਾਰਜ ਕਿੱਥੇ ਜਾਂਦਾ? ਈ ਵੀਜ਼ਾ ਦੇ ਕੋਈ ਚਾਰਜ, ਕੋਈ ਚਾਰਜ ਨਹੀਂ, ਬਟ ਈ ਵੀਜ਼ਾ ਦੇ ਵੀ ਚਾਰਜ ਕਈ ਜਗ੍ਹਾ ਤੇ 10,000, 15,000, 20,000 ਕਹਿ ਕੇ ਕੀਤੇ ਜਾਂਦੇ, ਹਾਂਜੀ ਹਾਂਜੀ। ਸੋ ਇਹ ਵੀ ਚੀਜ਼ਾਂ ਸਟੂਡੈਂਟ ਨੂੰ ਦੇਖਣੀਆਂ ਚਾਹੀਦੀਆਂ, ਮੈਨੂੰ ਕਿਹੜੀ ਚੀਜ਼ ਦਾ ਚਾਰਜ ਦੇਣਾ ਪੈ ਰਿਹਾ ਤੇ ਕਿਉਂ। ਹਾਂਜੀ ਹਾਂਜੀ, ਇਹ ਹੁਣ ਅੱਜ ਜੇ ਨਿਊਜ਼ੀਲੈਂਡ ਦੀ ਅਸੀਂ ਗੱਲ ਕਰਦੇ ਹਾਂ, ਨਿਊਜ਼ੀਲੈਂਡ ਦੇ ਵਿੱਚ ਵੀ ਵੈਸਟ ਆਈਲੈਂਡਰ ਕੋਲ IAA ਜਿਹੜਾ ਅਥਾਰਟੀ ਹੈਗੀ ਹੈ,
ਵੀ ਇੱਕ ਆਥੋਰਾਈਜ਼ਡ ਪਰਸਨ ਜਿਹੜਾ ਸਪਾਊਸ ਵੀਜ਼ਾ ਬਾਰੇ ਵੀ ਗਾਈਡ ਕਰ ਸਕਦਾ ਹਾਂਜੀ ਹਾਂਜੀ ਅੱਜ ਇੱਕ ਸਟੂਡੈਂਟ ਵੀਜ਼ਾ ਦੇ ਜਿਹੜਾ ਆਥੋਰਾਈਜੇਸ਼ਨ ਲੈ ਕੇ ਕੰਸਲਟੈਂਟ ਯੂਨੀਵਰਸਿਟੀ ਤੋਂ ਬੈਠਾ ਉਹ ਸਪਾਊਸ ਵੀਜ਼ਾ ਬਾਰੇ ਗਾਈਡ ਨਹੀਂ ਕਰ ਸਕਦਾ ਜਦਕਿ ਨਿਊਜ਼ੀਲੈਂਡ ਦੀ ਅੱਜ ਮੈਕਸਿਮਮ ਕੁਐਰੀਜ਼ ਆਉਣੀਆਂ ਸ਼ੁਰੂ ਹੋ ਗਈਆਂ ਕਿ ਸਪਾਊਸ ਜਾ ਸਕਦਾ ਹੈ ਕਿ ਨਹੀਂ ਜਾ ਸਕਦਾ ਹਾਂਜੀ ਤੁਹਾਡੇ ਤੋਂ ਪੁੱਛਣਾ ਚਾਹੁੰਦੇ ਕਿ ਜਾ ਸਕਦਾ ਜੀ ਬਿਲਕੁਲ ਕੋਈ ਇਸ਼ੂ ਨਹੀਂ ਹੈਗਾ ਲੇਕਿਨ ਬੋਨਾਫਾਈਡਸ ਕਲੀਅਰ ਹੋਣਾ ਚਾਹੀਦੀ ਹੈ ਰਿਲੇਸ਼ਨਸ਼ਿਪ ਜੈਨੂਇਨ ਹੋਣਾ ਚਾਹੀਦਾ ਉਹਦੇ ਸਾਰੇ ਪ੍ਰੂਫ ਹੋਣੇ ਚਾਹੀਦੇ ਆ ਤੇ ਲਾਇਸੈਂਸ ਐਡਵਾਈਜ਼ਰ ਤੁਹਾਡਾ ਕੇਸ ਪ੍ਰੋਸੈਸ ਕਰਦਾ ਹੋਣਾ ਚਾਹੀਦਾ ਫਿਰ ਤੁਹਾਡੇ ਪੂਰੇ ਚਾਂਸਸ ਹੈਗੇ ਤੁਹਾਨੂੰ ਵੀਜ਼ਾ ਮਿਲ ਜਾਏਗਾ ਇਨ ਲੈਵਲ ਵਾਈਜ਼ ਵੀ ਕੁਝ ਡਿਪੈਂਡ ਕਰਦਾ ਲੈਵਲ 5 6 7 ਵੀ ਉਹਦੇ ਚ ਬੱਚਾ ਸਪਾਊਸ ਲੈ ਕੇ ਜਾ ਸਕਦਾ ਜਾਂ ਵਾਕਈ ਨਹੀਂ ਲੈ ਕੇ ਜਾ ਸਕਦਾ ਲੈਵਲ 8 ਜਾਂਦੇ ਆ ਤਾਂ ਤੁਹਾਨੂੰ ਵਰਕ ਵੀਜ਼ਾ ਮਿਲੇਗਾ ਲੈਵਲ ਤੁਹਾਨੂੰ 7 ਚ ਵੀ ਵਰਕ ਵੀਜ਼ਾ ਮਿਲ ਜਾਏਗਾ ਅਗਰ ਉਹ ਲੌਂਗ ਟਰਮ ਸਕਿੱਲ ਸ਼ਾਰਟੇਜ ਪਲੱਸ 2 ਤੋਂ ਬਾਅਦ ਲੜਕੀ ਜਾਂ ਲੜਕਾ ਆਪਣੇ ਸਪਾਊਸ ਨੂੰ ਲੈ ਕੇ ਜਾਣਾ ਚਾਹੁੰਦਾ ਉਹ ਵੀ ਲੈ ਕੇ ਜਾ ਸਕਦਾ ਲੇਕਿਨ ਉਹਨੂੰ ਬੈਚਲਰ ਆਫ ਆਈਟੀ ਕੋਰਸ ਲੈਣਾ ਪੈਣਾ ਫੁੱਲ ਜਾਂ ਇੰਜੀਨੀਅਰਿੰਗ ਦਾ ਕੋਰਸ ਲੈਣਾ ਪੈਣਾ 3 ਇਅਰਸ ਡਿਗਰੀ ਲੈਣੀ ਪੈਣੀ ਆ ਫਿਰ ਉਹਨੂੰ ਮਿਲ ਸਕਦਾ ਪਿੰਸਮ ਹੁਣ ਕੁਝ ਆਪਣੇ ਇੰਡੀਆ ਦੇ ਵਿੱਚ ਐਸੇ ਬੋਰਡਸ ਨੇ ਜਿੱਧਰ ਅੰਗਰੇਜ਼ੀ ਨਹੀਂ ਪੜ੍ਹਾਈ ਜਾਂਦੀ ਹਾਂਜੀ ਗ੍ਰੈਜੂਏਟਿਡ ਵੀ ਹੈਗੇ ਨੇ ਬੱਚੇ ਉੱਥੇ ਗ੍ਰੈਜੂਏਸ਼ਨ ਕੀਤੀ ਹੋਈ ਹੈ ਪਲੱਸ ਉਹਨਾਂ ਨੇ ਪਲੱਸ 2 ਕੋ ਵੀ ਕਈ ਬੱਚੇ ਨੇ ਹਾਂਜੀ ਉਹ ਪੜ੍ਹ ਤਾਂ ਚੁੱਕੇ ਬਟ ਉਹਨਾਂ ਲਈ ਕੀ ਵਿਦਾਊਟ ਆਈਲੈਟਸ ਦੀ ਆਪਸ਼ਨ ਹੁਣ ਨਹੀਂ ਰਹੇਗੀ ਨਿਊਜ਼ੀਲੈਂਡ ਵੀ ਉਹਨਾਂ ਨੂੰ ਆਈਲੈਟਸ ਕਰਕੇ ਜਾਣਾ ਪਏਗਾ ਜੇ ਉਹਨਾਂ ਦੇ ਬੋਰਡਸ ਕੋਈ ਹਿੰਦੀ ਮੀਡੀਅਮ ਆ ਗਿਆ ਕੋਈ ਯੂਪੀ ਬੋਰਡ ਹੈ ਉਹ ਵੀ ਹਿੰਦੀ ਮੀਡੀਅਮ 'ਚ ਆ ਗਿਆ ਉਹਨਾਂ ਲਈ ਕੀ ਆਪਸ਼ਨਸ ਨੇ ਉਹਨਾਂ ਲਈ ਆਪਸ਼ਨ ਅਗਰ ਉਹ ਆਈਲੈਟਸ ਨਹੀਂ ਦੇਣਾ ਚਾਹੁੰਦੇ ਤਾਂ ਪੀਅਰ ਸਨ ਇੱਕ ਅਨਦਰ ਆਪਸ਼ਨ ਪੀਅਰ ਸਨ ਵੀ ਨਹੀਂ ਦੇਣਾ ਚਾਹੁੰਦੇ ਕੁਝ ਕਾਲਜਸ ਜਿਹੜੇ ਕੈਟਾਗਰੀ 1 ਹੈ ਉਹਨਾਂ ਨੂੰ ਐਨਜ਼ਡ ਕਿਊ ਨੇ ਅਲਾਉ ਕੀਤਾ ਆਪਣਾ ਟੈਸਟ ਲੈਣਾ ਉਹ ਕਿਸ ਤਰ੍ਹਾਂ ਦਾ ਟੈਸਟ ਹੁੰਦਾ 5-6 ਕਾਲਜਾਂ ਦਾ ਟੈਸਟ ਸਾਡੇ ਆਫਿਸ 'ਚ ਹੁੰਦਾ ਉਹ ਟੈਸਟ ਸੇਮ ਹੁੰਦਾ ਰੀਡਿੰਗ ਰਾਈਟਿੰਗ ਲਿਸਨਿੰਗ ਉਹ ਵਾਚ ਕਰਦੇ ਆ ਤੁਹਾਨੂੰ ਸਕਾਈਪ ਦੇ ਉੱਤੇ ਉਧਰ ਇੱਕ ਕਾਲਜ ਦਾ ਬੰਦਾ ਵਾਚ ਕਰ ਰਿਹਾ ਕਿ ਇਹਦੇ 'ਚ ਕੋਈ ਚੀਟਿੰਗ ਤਾਂ ਨਹੀਂ ਹੋ ਰਹੀ ਟੈਸਟ ਤੁਸੀਂ ਆਪ ਦਿੰਦੇ ਆ ਤੇ ਤੁਸੀਂ ਉਹ ਟੈਸਟ ਦੇ ਸਕਦੇ ਹੋ ਉਹਦੇ 'ਚ ਤੁਹਾਡਾ ਬੈਨੀਫਿਟ ਇਹ ਹੈ ਇੰਗਲਿਸ਼ ਤੁਹਾਨੂੰ ਉਨੀ ਕੀ ਕਰਨੀ ਪੈਣੀ ਤੁਹਾਨੂੰ ਫਿਰ ਆਈਲਟਸ ਸਕੋਰ ਦਿੰਦਾ ਹੈ ਕਾਲਜ ਲੇਕਿਨ ਤੁਹਾਡੇ 10,000 ਰੁਪਏ ਟੈਸਟ ਦੇ ਨਹੀਂ ਲੱਗਣੇ ਉਹ ਸੇਵਿੰਗ ਹੈ ਤੁਹਾਡੀ ਬਟ ਤੁਹਾਨੂੰ ਇੰਗਲਿਸ਼ ਜੇ ਉਹ ਪਾਸ ਕਰਦੇ ਹੋ ਤਾਂ ਆਫਰ ਲੈਟਰ ਜਿਹੜੀ ਇਸ਼ੂ ਕੀਤੀ ਜਾਂਦੀ ਹੈ ਹਾਂਜੀ ਹਾਂਜੀ ਸੋ ਕੋਈ ਵੀ ਸਵਾਲ ਨਿਊਜ਼ੀਲੈਂਡ ਸੰਬੰਧੀ ਜਾਂ ਆਸਟ੍ਰੇਲੀਆ ਸੰਬੰਧੀ ਕਰਨਾ ਚਾਹੁੰਦੇ ਹੋ ਕੋਈ ਮਨ ਦੇ ਵਿੱਚ ਸਵਾਲ ਐਸਾ ਰਹਿ ਗਿਆ ਜਿਹੜਾ ਅਸੀਂ ਨਹੀਂ ਸਾਂਝਾ ਕਰ ਪਾਏ ਕੰਗ ਸਾਹਿਬ ਦੇ ਨਾਲ ਕਿਉਂਕਿ ਅੱਜ ਥੋੜ੍ਹਾ ਟੈਕਨੀਕਲ ਚੱਲਣ ਦੀ ਕੋਸ਼ਿਸ਼ ਕੀਤੀ ਕਿ ਬੱਚੇ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ ਜਿਹੜਾ ਵਿਦਿਆਰਥੀ ਇੱਥੋਂ ਸਟੂਡੈਂਟ ਦੇ ਤੌਰ 'ਤੇ ਜਾਣਾ ਚਾਹੁੰਦਾ ਹੈ ਵਿਦੇਸ਼ ਤੋਂ ਪ੍ਰਦੇਸ਼ ਉਹ ਸਟੂਡੈਂਟ ਜਾ ਰਿਹਾ ਉਹਨੂੰ ਕਿਹੜੀ ਚੀਜ਼ਾਂ ਦੀ ਲੋੜ ਪਏਗੀ ਕਿਵੇਂ ਉਹਨੂੰ ਏਮ ਰੱਖਣਾ ਚਾਹੀਦਾ ਰਿਸਰਚ ਕੀ ਹੋਣੀ ਚਾਹੀਦੀ ਹੈ ਇੱਕ ਆਥੋਰਾਈਜ਼ਡ ਏਜੰਟ ਜੇ ਕੰਸਲਟੈਂਟ ਜਿਹੜੇ ਵਿਦਆਊਟ ਆਥੋਰਾਈਜੇਸ਼ਨ 'ਚ ਬੈਠੇ ਨੇ ਉਹਨਾਂ ਦੇ ਵਿੱਚ ਫਰਕ ਕੀ ਰਹਿ ਜਾਂਦਾ ਆਥੋਰਾਈਜੇਸ਼ਨ ਲੈਣ ਦਾ ਫਾਇਦਾ ਕੀ ਹੈ ਨਾ ਲੈਣ ਦਾ ਨੁਕਸਾਨ ਕੀ ਹੈ ਹਰ ਚੀਜ਼ ਸਾਂਝੀ ਕੀਤੀ ਗਈ ਹੈ ਕੋਈ ਇਸ ਸ਼ੋਅ ਨੂੰ ਨਹੀਂ ਦੇਖ ਪਾਇਆ ਤਾਂ ਕੱਲ੍ਹ ਮੁੜ ਪ੍ਰਸਾਰਿਤ ਕੀਤਾ ਜਾਏਗਾ ਇਸ ਸ਼ੋਅ ਨੂੰ ਤੁਸੀਂ ਤਾਂ ਵੀ ਦੇਖ ਸਕਦੇ ਹੋ ਪਰ ਇੱਕ ਖਾਸ ਗੱਲ ਅੱਜ ਜਿਹੜੀ 2-3 ਮਿੰਟ 'ਚ ਮੈਂ ਕਰਨਾ ਚਾਹੁੰਦਾ ਕੰਗ ਸਾਹਿਬ ਨੇ ਅੱਗੇ ਮੇਰੇ ਖਿਆਲ ਡਿਸਕਸ ਬਹੁਤ ਘੱਟ ਕੀਤੀ ਹੈ ਅੱਜ ਡਿਸਕਸ ਕੀਤਾ ਵੀ ਪੇਅਰਸ ਐਂਡ ਟੈਸਟ ਜਿਨ੍ਹਾਂ ਆਈਲੈਟਸ ਨਹੀਂ ਕੀਤੀ ਉਹ ਪੇਅਰਸ ਐਂਡ ਕਰਕੇ ਜਾ ਸਕਦੇ ਹੋ ਹਾਂਜੀ ਪਰ ਜਿਨ੍ਹਾਂ ਨੇ ਆਈਲੈਟਸ ਨਹੀਂ ਕੀਤੀ ਨਾ ਕਰਨਾ ਚਾਹੁੰਦੇ ਨੇ ਕਿਸੇ ਡਰ ਤੋਂ ਜਾਂ ਫਾਈਨੈਂਸ਼ਲੀ ਨਹੀਂ ਜਾਂ ਕੰਗ ਸਾਹਿਬ ਬਹੁਤ ਘੱਟ ਪੈਸੇ ਦੇ ਵਿੱਚ ਬਾਹਰ ਪੜ੍ਹਨ ਜਾਣਾ ਚਾਹੁੰਦੇ ਨੇ ਵਿਦਆਊਟ ਆਈਲੈਟਸ ਹਾਂਜੀ ਆਪਸ਼ਨ ਕੀ ਮੈਂ ਵਿਦਆਊਟ ਇੰਗਲਿਸ਼ ਨਹੀਂ ਗੱਲ ਕਰ ਰਿਹਾ ਜੀ ਵਿਦਆਊਟ ਆਈਲੈਟਸ ਹੀ ਕਹਿ ਰਿਹਾ ਓਕੇ ਪੇਅਰਸ ਐਂਡ ਵੀ ਨਹੀਂ ਦੇਣਾ ਉਹਨਾਂ ਨੇ ਬਟ ਘੱਟ ਬਜਟ ਵਾਲੀ ਕੰਟਰੀ ਵਧੀਆ ਕੰਟਰੀ ਦੇ ਵਿੱਚ ਜਾਣਾ ਚਾਹੁੰਦੇ ਨੇ ਕਿਹੜੀ ਆਪਸ਼ਨਸ ਓਕੇ ਉਹਦੇ ਲਈ ਵੀ ਇੱਕ ਹੋਰ ਆਪਸ਼ਨ ਹੈਗੀ ਹੈ ਲੇਕਿਨ ਜੋ ਪੀਅਰਸਨ ਵਾਲੇ ਦੇ ਇੱਕ ਮੈਂ ਥੋੜ੍ਹਾ ਜਿਹਾ ਪੁਆਇੰਟ ਰੇਜ਼ ਕਰਨਾ ਚਾਹੁੰਦਾ ਪੀਅਰਸਨ ਟੈਸਟ ਤੁਸੀਂ ਸਾਡੇ ਆਫਿਸ ਜਾ ਕੇ ਇੱਕ ਵਾਰ ਫ੍ਰੀ 'ਚ ਦੇ ਕੇ ਦੇਖ ਲਓ ਤੁਹਾਡਾ ਕੀ ਆਉਂਦਾ ਸਕੋਰ ਕੋਈ ਉਹਦੀ ਫੀਸ ਨਹੀਂ ਹੈ ਸੇਮ ਟੈਸਟ ਹੋਏਗਾ ਅਗਰ ਤੁਹਾਨੂੰ ਲੱਗਦਾ ਤੁਹਾਡੇ ਸਕੋਰ ਆ ਸਕਦੇ ਫਿਰ ਕੋਚਿੰਗ ਫੀ ਖਰਚਣ ਦੀ ਲੋੜ ਹੈ ਤੁਹਾਨੂੰ ਫਿਰ ਟੈਸਟ ਫੀ ਦੇਣ ਦੀ ਲੋੜ ਹੈ ਅਦਰਵਾਈਜ਼ ਲੋੜ ਨਹੀਂ ਹੈਗੀ ਅਦਰਵਾਈਜ਼ ਤੁਸੀਂ ਕੁਛ ਵੀ ਨਹੀਂ ਕਰਨਾ ਚਾਹੁੰਦੇ ਕੋਈ ਲੈਂਗੁਏਜ ਟੈਸਟ ਨਹੀਂ ਦੇਣਾ ਚਾਹੁੰਦੇ ਫਿਰ ਇੱਕ ਸਿੰਗਾਪੁਰ ਬਹੁਤ ਅੱਛੀ ਆਪਸ਼ਨ ਹੈ ਸਿੰਗਾਪੁਰ ਵੀ ਇੰਗਲਿਸ਼ ਸਪੀਕਿੰਗ ਕੰਟਰੀ ਹੈਗਾ ਜੀ ਏਸ਼ੀਆ ਦੇ ਵਿੱਚ ਅਗਰ ਤੁਸੀਂ ਗੂਗਲ 'ਤੇ ਸਰਚ ਕਰੋ ਗ੍ਰੋਸ ਡੋਮੈਸਟਿਕ ਪ੍ਰੋਡਕਟ ਜਿਹੜੀ ਹੈ ਪਰ ਕੈਪੀਟਾ ਇਨਕਮ ਹੈਗੀ ਆ ਇੱਕ ਵਿਅਕਤੀ ਦੀ ਇਨਕਮ ਜਿਹੜੀ ਹੈਗੀ ਆ ਉਹਦੇ ਵਿੱਚ ਸਿੰਗਾਪੁਰ ਦਾ ਚੌਥਾ ਰੈਂਕ ਹੈਗਾ ਵਰਲਡ ਦੇ ਵਿੱਚ ਈਵਨ ਆਸਟ੍ਰੇਲੀਆ ਕੈਨੇਡਾ ਵੀ ਬਹੁਤ ਪਿੱਛੇ ਆ ਅਤੇ ਚੌਥਾ ਰੈਂਕ ਫੋਰਥ ਰਿਚੈਸਟ ਕੰਟਰੀ ਹੈਗਾ ਵਰਲਡ ਦੇ ਵਿੱਚ ਵੇਜਸ ਬਹੁਤ ਹਾਈ ਆ ਅਗਰ ਤੁਸੀਂ ਉੱਥੇ ਲੇਕਿਨ ਸੈਟਲ ਹੁੰਦੇ ਸਾਨੂੰ ਲੀਗਲੀ ਕੰਮ ਮਿਲਦਾ ਤਾਂ ਬਹੁਤ ਹਾਈ ਹੈਗੀਆਂ ਵੇਜਸ ਤੁਸੀਂ ਉੱਥੇ ਜਾ ਕੇ ਜੋ ਐਜੂਕੇਸ਼ਨ ਇਨਫਰਾਸਟ੍ਰਕਚਰ ਹੈ ਵਰਲਡ ਕਲਾਸ ਹੈ ਜਿਹੜੀ NUSA ਨੈਸ਼ਨਲ ਯੂਨੀਵਰਸਿਟੀ ਆਫ ਸਿੰਗਾਪੁਰ ਟੌਪ 50 ਚਾਂਦੀ ਹੈ ਇਹ ਨਹੀਂ ਲੱਗਦਾ ਕਿਤੇ ਨਾ ਕਿਤੇ ਇਹ ਚੀਜ਼ਾਂ ਦੀ ਕਮੀ ਰਹੀ ਹੈ ਜਦੋਂ ਸਿੰਗਾਪੁਰ ਨੂੰ ਪ੍ਰਮੋਟ ਕੀਤਾ ਗਿਆ ਸਿੰਗਾਪੁਰ ਪ੍ਰਮੋਟ ਹੋਇਆ ਜਿਵੇਂ ਸਟਾਰਟਿੰਗ 'ਚ ਹਾਂਜੀ ਜਿਹੜਾ ਕਿਤੇ ਨਹੀਂ ਜਾ ਸਕਦਾ ਸਿੰਗਾਪੁਰ ਚਲੇ ਜਾਓ ਉਮਰ ਜ਼ਿਆਦਾ ਹੋ ਗਈ ਸਿੰਗਾਪੁਰ ਚਲੇ ਜਾਓ ਗੈਪ ਹੈ ਸਿੰਗਾਪੁਰ ਚਲੇ ਜਾਓ ਕਿਸੇ ਦੇ ਰਿਜੈਕਸ਼ਨ ਆ ਗਈ ਸਿੰਗਾਪੁਰ ਚਲੇ ਜਾਓ ਇਸ ਤਰ੍ਹਾਂ ਦੱਸਿਆ ਗਿਆ ਜਿਵੇਂ ਜਿਹੜਾ ਕਿਤੇ ਨਹੀਂ ਜਾ ਸਕਦਾ ਉਹ ਸਿੰਗਾਪੁਰ ਜਾ ਸਕਦਾ ਬਟ ਜਦੋਂ ਹੁਣ ਤੁਸੀਂ ਦੱਸ ਰਹੇ ਹੋ ਕੁਆਲਿਟੀ ਆਫ ਐਜੂਕੇਸ਼ਨ ਦੀ ਗੱਲ ਕਰੀਏ ਉਹਨੂੰ ਹਾਈਲਾਈਟ ਕਿਉਂ ਨਹੀਂ ਕੀਤਾ ਜਾਂਦਾ ਇੱਕ ਸਟੂਡੈਂਟ ਲਈ ਕਿਉਂਕਿ ਜਾਣਾ ਇੱਕ ਵਿਦਿਆਰਥੀ ਨੇ ਹਾਂਜੀ ਉਹਨੂੰ ਉਹ ਚੀਜ਼ਾਂ ਦੱਸੋ ਜਿਹੜੀ ਉਹਦੇ ਲਈ ਇਨ ਫਿਊਚਰ ਫਾਇਦੇਮੰਦ ਹੋ ਸਕਦੀ ਕੁਆਲਿਟੀ ਤਾਂ ਜੀ ਸਿੰਗਾਪੁਰ ਦੀ ਐਜੂਕੇਸ਼ਨ ਦੀ ਮਤਲਬ ਆਸਟ੍ਰੇਲੀਆ ਨਿਊਜ਼ੀਲੈਂਡ ਤੋਂ ਵੀ ਬੈਟਰ ਹੈ ਜੀ ਕੁਛ ਜਿਹੜੇ ਨੈਨਯਾਂਗ ਪੋਲੀਟੈਕ
एक साल का होंगे या चार होंगे जी, दो का नहीं होंगे मेरे ख्याल, जो चार होंगे वो हाईली क्रेडिटेड होंगे, तो मेरे ख्याल जो चार साल का ऑडिट हैगा एडी ट्रस्ट का, वो सिर्फ अराउंड 30 कॉलेजेस को है, वैसे अराउंड 3,000 कॉलेज है सिंगापुर के, जेडे 1 ईयर वाले है वो थोड़े रिस्की इसलिए है कि थोड़ा इतों थोड़ा दो चीज़ा करनी पैनिया, इतों थोड़ा वीज़ा मिलता उत्थे जाके स्टूडेंट पास मिलता, एक साल वाले थोड़ा ये रिस्क आ कि थोड़ा इतों स्टूडेंट वीज़ा मिल गया उतों इदी वापस आना पै शायद उत्थे स्टूडेंट पास ही ना मिले जी, चार साल वाले वो गरंटी है थोड़ा मिलेगा, प्लस ओ जी टी थोड़ा ऑब जॉन ऑन जॉब ट्रेनिंग देगी, चार साल वाले की फीस भी इन्नी है, ओ जी टी लैके भी कन्फ्यूज है, हाँ जी कुछ कहते ओजीटी मिलती है कुछ कहते नहीं मिलती ओजीटी, एडी ट्रस्ट मिली है कई नहीं मिली, एडी ट्रस्ट 4 ईयर्स दे विच ग्रंटीड है जी, चाहे बच्चा क्लासा लावे ना लावे, नहीं नहीं क्लासा तो लगाएगा, फिर वही गल आ जांदी जिन्होंने क्लासा नहीं लाई वो भी शिकायत कर, क्लासा लगाएगा पास करेगा तुहानू ग्रंटीड ओजीटी मिलेगा। ओजीटी नू लैके या सिंगापुर की क्वालिटी ऑफ एजुकेशन नू लैके मन दे विच कोई भी सवाल है जी साझा कर सकते हो वेस्ट आइलैंडर नाल। एक सवाल जिहड़ा विद्यार्थी हमेशा पुछदा सिंगापुर जाण वाला भी पैकेजेस जिहड़े वेचे जांदे आ फीस स्ट्रक्चर नू दग के बहुत फर्क देखने को मिलता है, कोई 2 लाख कोई 2.5 लाख कोई 3 लाख कोई 3.5 लाख, हाँ जी इन्ना फर्क एक सेम एडू ट्रस्ट किमें रह सकता। जेडे एडू ट्रस्ट 4 ईयर्स कॉलेज है जी मेरे ख्याल घट्टो घट फीस उन्होंने है जी अराउंड $4,000 अराउंड 2 लाख तो स्टार्ट है जी, पैकेज बुक थोड़ा लेना नहीं चाहिए, कोई कोई पैकेज पुकेज नहीं मेरे ख्याल होना चाहिए, साडा कोई पैकेज पुकेज स्कीम नहीं हैगी, ਤੁਸੀਂ ਸਾਡੇ ਕੋਲ ਆਓ ਅਸੀਂ ਤੁਹਾਡਾ ਵੀਜ਼ਾ ਲਗਾਉਂਦੇ ਹਾਂ ਜੀ, ਸਿੰਗਾਪੁਰ 'ਚ ਵੀਜ਼ਾ ਤੋਂ ਬਾਅਦ ਫੀਸ ਆ, ਸਿੱਧਾ ਆਪ ਫੀਸ ਭੇਜੋ ਕਾਲਜ ਨੂੰ $4,000 ਤੋਂ ਲੈ ਕੇ, ਲੇਕਿਨ ਜੋ ਅੱਛਾ ਕੋਰਸ ਹੁੰਦਾ ਬੇਸਿਕਲੀ ਜੇ ਤੁਸੀਂ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਟ੍ਰਾਂਸਫਰ ਵਾਲਾ ਕੋਰਸ ਲੈਣਾ ਉਹ 9 ਮੰਥਸ ਦਾ, ਉਹ 6 ਮੰਥ ਦਾ ਨਹੀਂ ਹੈ, ਉਹ 9+6 ਹੈ, 9 ਮਹੀਨੇ ਸਟੱਡੀ 6 ਮਹੀਨੇ OJT ਹੈਗਾ, ਉਹ ਤੁਸੀਂ ਲਓ ਉਹ ਥੋੜ੍ਹਾ ਮਹਿੰਗਾ, ਉਹਦੀ $75 ਫੀਸ। ਇੱਕ ਜਿਹੜੀ ਕੁਐਰੀਜ਼ ਰਹਿੰਦੀ ਆ ਵੀ ਬੱਚਾ ਸ਼ਿਫਟ ਕਿਵੇਂ ਹੋ ਸਕਦਾ ਅਗਲੇ, ਕਿਵੇਂ ਦੂਜੀ ਕੰਟਰੀ ਦੇ ਵਿੱਚ ਜਾ ਕੇ ਪੜ੍ਹ ਸਕਦਾ। ਆਸਟ੍ਰੇਲੀਆ ਦੀਆਂ ਯੂਨੀਵਰਸਿਟੀਜ਼ ਜਿੱਦਾਂ JCU ਦਾ ਕੈਂਪਸ ਹੈਗਾ ਜੀ, ਅਤੇ ਉੱਥੇ ਕਰਟਨ ਦਾ ਕੈਂਪਸ ਹੈਗਾ ਸਿੰਗਾਪੁਰ ਦੇ ਵਿੱਚ, ਉਹਦੇ 'ਚ ਐਡਮਿਸ਼ਨ ਲੈ ਲਓ, ਫਸਟ ਈਅਰ ਕਰ ਲਓ, ਸੈਕਿੰਡ ਥਰਡ ਅੱਗੇ ਜਾ ਕੇ ਕਰ ਸਕਦੇ। ਕਿਵੇਂ ਸਿੰਗਾਪੁਰ ਦੇ ਵਿੱਚ DTLE ਪ੍ਰੋਗਰਾਮ ਦੇ ਵਿੱਚ ਬੱਚਾ ਜਾ ਸਕਦਾ ਹੈ? ਅਸੀਂ ਇਹਨਾਂ ਸਵਾਲਾਂ ਦੇ ਜਵਾਬ ਲੈਣਾ ਚਾਹੁੰਦੇ ਹਾਂ ਅਕੰਗ ਸਾਹਿਬ ਤੋਂ, ਬਟ ਇੱਥੇ ਸਮਾਂ ਨਹੀਂ ਅਲਾਓ ਕਰ ਰਹੇ, ਤੁਸੀਂ ਲੈ ਸਕਦੇ ਹੋ ਫੋਨ 'ਤੇ ਕਾਲ ਕਰਕੇ ਜਾਂ ਮੈਸੇਜ ਕਰਕੇ ਇਹਨਾਂ ਦੇ ਆਫਿਸ ਵਿਜ਼ਿਟ ਕਰਕੇ, ਬਟ ਅਸੀਂ ਇਹ ਸਾਰੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ ਨੈਕਸਟ ਸ਼ੋਅ ਦੇ ਵਿੱਚ, ਇਹਦੇ ਵਿੱਚ ਇਹ ਵੀ ਜਾਣਾਂਗੇ DTLE ਪ੍ਰੋਗਰਾਮ ਕੀ ਹੁੰਦਾ, ਕਿਵੇਂ ਜਾਂਦਾ ਬੱਚਾ, ਬੱਚੇ ਨੂੰ ਕਿਸ ਤਰ੍ਹਾਂ ਪੜ੍ਹਾਈ ਕਿੰਨੇ ਨੰਬਰਾਂ ਨਾਲ ਪਾਸ ਕਰਨੀ ਪਏਗੀ, ਕੀ ਉਹਦੀ ਫਾਰਮੈਲਿਟੀਜ਼ ਰਹਿਣਗੀਆਂ, ਜਾਂ ਪੈਕੇਜਿਸ ਦੇ ਵਿੱਚ ਕੀ ਕੀ ਹੁੰਦਾ, ਕਿਉਂ ਪੈਕੇਜ ਨਹੀਂ ਲੈਣੇ ਚਾਹੀਦੇ, ਬੱਚਾ ਕੀ ਕਿਵੇਂ ਆਪਣਾ ਫਾਇਦਾ ਕਰ ਸਕਦਾ, ਜਾਂ ਬੱਚਾ ਪੈਕੇਜਿਸ ਦੇ ਵਿੱਚ ਕਿਵੇਂ ਨੁਕਸਾਨ ਦੇ ਵਿੱਚ ਰਹਿੰਦਾ, ਇਹ ਸਾਰੀਆਂ ਗੱਲਾਂ ਵੀ ਕਰਾਂਗੇ। ਹਰ ਕੰਟਰੀ ਬਾਰੇ ਗੱਲ ਕਰਾਂਗੇ ਨੈਕਸਟ ਸ਼ੋਅ ਦੇ ਵਿੱਚ ਅਕੰਗ ਸਾਹਿਬ ਦੇ ਨਾਲ, ਬਟ ਅੱਜ ਇੱਥੇ ਇਜਾਜ਼ਤ ਲੈਣੀ ਪਏਗੀ ਅਕੰਗ ਸਾਹਿਬ ਤੋਂ ਵੀ, ਤੁਹਾਡੇ ਤੋਂ ਵੀ ਅਕੰਗ ਸਾਹਿਬ, ਅੱਜ ਦੇ ਸ਼ੋਅ ਦੇ ਵਿੱਚ ਆਉਣ ਲਈ ਗੱਲਾਂ ਬਾਤਾਂ ਕਰਨ ਲਈ ਬਹੁਤ ਬਹੁਤ ਧੰਨਵਾਦ। ਸ਼ੁਕਰੀਆ, ਧੰਨਵਾਦ ਸਾਰੇ ਦਰਸ਼ਕਾਂ ਦਾ, ਟੈਕਨੀਕਲ ਟੀਮ ਦਾ, ਅੱਜ ਦੇ ਸ਼ੋਅ ਨੂੰ ਇੱਥੇ ਖਤਮ ਕਰਦੇ ਹਾਂ, ਸਵਾਦ ਦੇ ਨਾਲ ਕੱਲ੍ਹ ਨਵੀਆਂ ਗੱਲਾਂ ਲੈ ਕੇ ਫਿਰ ਹਾਜ਼ਰ ਹੋਵਾਂਗੇ ਨਵੇਂ ਗੈਸਟ ਦੇ ਨਾਲ, ਉਨੀ ਦੇਰ ਆਪਣੇ ਦੋਸਤ ਦਿਓ ਜ਼ਿਆਦਾ, ਸਤਿ ਸ਼੍ਰੀ ਅਕਾਲ।